अस्सलाम वालेकुम खातून हजरात, मैं हूँ इसरार अहमद कसाना। खातून हजरात, आज भी हमने बात करनी है इंडिया में जारी फार्मर्स प्रोटेस्ट की। आपको पता है पिछले कई दिनों से, तकरीबन टू बी एग्जैक्ट 57 डेज से ये एक एहतजाज का सिलसिला चल रहा है और बहुत सारी तादाद में लोग जो हैं वो दिल्ली के इर्द गिर्द वहाँ पे मौजूद हैं, जो एंट्री पॉइंट्स हैं वहाँ पे, और वो मुतालबा ये कर रहे हैं कि जो तीन कवानीन बनाए गए थे फार्मर्स के लिए, वो उनको रिपील करना चाहते हैं और वो चाहते हैं कि इनको ख़त्म किया जाए क्योंकि वो उनके खिलाफ हैं। वो समझते हैं कि ये किसानों के हक में नहीं है, लेकिन हुकूमत अभी तक मान नहीं रही है और उसका आज हमने तजिया करना है। एज वी स्पीक, आज की जो लेटेस्ट डेवलपमेंट ये है कि हुकूमत ने एक दफा फिर उनको ऑफर किया है कि हम इसको साल डेढ़ साल के लिए अबेंस में डाल देते हैं, इसको पुट ऑफ कर देते हैं, या आप डिले कह लें कि हम इसको पोस्टपोन कर देते हैं। उससे पहले सुप्रीम कोर्ट भी उसको स्टे कर चुकी हुई है, लिहाजा कोई नई बात मुझे नजर नहीं आई इस पूरी ऑफर में। और आज वैसे भी गुरु गोविंद जी का जो है एक प्रकाश दिहाड़ा भी है, ये भी एक बहुत उनका एक बड़ा दिन है जिसकी वजह से मजीद एक जील और विगर हम देख रहे हैं पूरे उस तहरीक के अंदर। कल मुझे पता चला था कि तीन फार्मर्स को अरेस्ट किया गया था, बाद में उनकी इंटरोगेशन के बाद उनको छोड़ा गया, लेकिन आज सुप्रीम कोर्ट के साथ भी उनकी सुनवाई होनी थी। और दूसरी एक और चीज जो इम्पोर्टेंट वो ये है कि 10वां राउंड ऑफ टॉक्स जो था वो हुआ, और फिर साथ साथ दिल्ली पुलिस के साथ भी जो कि 26 तारीख की ट्रैक्टर रैली है उस हवाले से भी बातचीत होनी थी। इन द मीन टाइम हम देख रहे हैं कि NIA जो कि नेशनल इन्वेस्टिगेशन एजेंसी है, उसकी तरफ से हरेसमेंट की जा रही है मुख्तलिफ लोगों की, उनको नोटिसेस भेजे जा रहे हैं। और फिर एक बीजेपी का लेटर भी हमने देखा, उसमें सो कॉल्ड, अब पता नहीं वो सच है या गलत है, कि उनमें ये कहा गया कि जनाब आप जो लोग भी ट्रैक्टर रैली को रोकेंगे, वो कुछ भी करेंगे उसको हम उनको कुछ नहीं कहा जाएगा, वो जो भी कोई क्रिमिनल एक्टिविटी करते हैं वो भी दे विल गेट अवे विद इट। तो अब ये अल्लाह बेहतर जानता है कि उसमें सही बात थी या नहीं थी, लेकिन ऑन द मीन टाइम हमने ये देखा कि कांग्रेस की तरफ से राहुल गांधी साहब जो हैं वो आए, उन्होंने एक स्पीच की, एक प्रेस कॉन्फ्रेंस की, 19 पेज की बुकलेट जो है वो जारी की, और जिसका उन्मान था खेती का खून। अब खेती का खून तो हो रहा है, लेकिन राहुल जी पहले पता नहीं कहाँ पे थे, लेकिन साथ ही उन्होंने ये भी कहा कि 4-5 कंपनी जो है वो नए मालिक के तौर पर बन गई है इंडिया की, अब उनको भी देखना पड़ेगा। इस पूरी सूरत हाल में आज हम कहाँ खड़े हुए हैं, इसका पूरा तजिया करेंगे, और बहुत ही पर्टिनेंट पैनल आज मेरे साथ मौजूद है। सबसे पहले जनाब डॉक्टर गुरदास सिंह दास साहब मौजूद हैं ओहायो अमेरिका से, उनके साथ तशरीफ रखते हैं जनाब कृपाल सिंह साहब, उनसे बात करेंगे, कृपाल सिंह नेजर साहब, और इनके साथ मौजूद हैं जनाब कवनीत सिंह जी, ये भी अमेरिका से हमें ज्वाइन कर रहे हैं। तीनों हमारे दोस्त अमेरिका से हैं, मैं इनका तारुफ आपको करवा देता हूँ। डॉक्टर गुरदास सिंह जो हैं ये प्रेसिडेंट ऑफ अमेरिकन सिख काउंसिल हैं, और कृपाल सिंह साहब जो हैं ये सीनियर बोर्ड मेंबर हैं और फॉर्मर प्रेसिडेंट हैं अमेरिकन सिख काउंसिल के, और कवनीत सिंह जो हैं ये चीफ रिसोर्स एंड एडवोकेसी ऑफिसर हैं अमेरिकन सिख काउंसिल के। आज हमारा जो पैनल है ये अमेरिकन सिख काउंसिल के ऊपर मबनी है, इन पर इनके साथ बात करेंगे। और सबसे पहले मैं बात करूंगा, लेकिन हम बात ये करेंगे पंजाबी में, पंजाबी साड़ी जुबान है, तो अभी गल करेंगे। सब तो पहले गुरदास जी तुम जरा मैं दसो जी कि असि देख रहे हैं पूरी एक तहरीक चल रही है, एक पूरा अंदोलन चल रहा है, और वो असि देख रहे हैं कि इन्नी वड्डी तादाद लोग उत्थे मौजूद ने। मैं जरा है दसो कि वट वरीज यू द मोस्ट, क्योंकि इन्ना एक टेंशन भी चल रही है नाल लोगों का, इन्ना जज्बा देख रहे हैं असि, उन्होंने जील देख रहे हैं, वट वरीज यू द मोस्ट? सब तो पहला तो जी मैं अपने सारे वीरानों ते जेड़े अपने हिंदुस्तान च दिल्ली च बैठे ने लखां दी तादाद विच, सारे किसान धरना मार के इन्नी ठंड दे विच, मैं गुरु साहब की फतेह बख्शी और प्रवान करना जी, वाहेगुरु जी का खालसा वाहेगुरु जी की फतेह। ते तुसी सवाल किया सी कि हुण की फिक्र है, मैनू बहुत फिक्र इस करदा है कि साढ़े बेचारे किसान देखो वो बजुर्ग भी ने 70-80 साल की उम्र के इन्नी ठंड के बैठे बेचारे, कोई तकरीबन 2 महीने हो चले ने उन्होंने उत्थे बैठिया, तो कई मेरा ख्याल है 60-70 मौतां भी हो चुकिया ने। यह मैनू डर है कि ये जे फैसला ना होया तो बेचारे होर उत्थे ठंड विच होर मौतां हो गई हैं। ते मैं यही बेनती करांगा अपनी सेंट्रल गवर्नमेंट नूं कि जल्दी तो जल्दी फैसला करन, ये जिहड़े 3 बिल ने ये बिल्कुल किसान दे खिलाफ ने, उन्हां दे हक विच नहीं, इन्हां नूं वापस लाओ,
ਤੇ ਕਿਸਾਨਾਂ ਨਾਲ ਬੈਠ ਕੇ ਮੁਲਾਕਾਤ ਕਰਕੇ ਉਹਨਾਂ ਦੀ ਰਾਏ ਦੇ ਨਾਲ ਫਿਰ ਜੇ ਕੋਈ ਬਿੱਲ ਜਿਹੜਾ ਜੀ ਉਹਨਾਂ ਦੀ ਖੁਸ਼ਹਾਲੀ ਵਾਸਤੇ ਹੋਣ ਉਹ ਪੇਸ਼ ਕਰਨ ਤਾਂ ਕਿ ਸਾਰੇ ਹੀ ਸਾਰੇ ਹਿੰਦੁਸਤਾਨ ਵਿੱਚ ਸਾਰੇ ਕਿਸਾਨ ਸਾਰੇ ਮਜ਼ਦੂਰ ਸਾਰਿਆਂ 'ਚ ਖੁਸ਼ਹਾਲੀ ਆਵੇ। ਠੀਕ ਹੈ, ਚਲੋ ਮੈਂ ਕਿਰਪਾਲ ਜੀ ਕੋਲ ਪੁੱਛਣਾ ਵਾ। ਕਿਰਪਾਲ ਜੀ, ਤੁਹਾਡਾ ਕੀ ਖਿਆਲ ਹੈ, ਤੁਸੀਂ ਇਹ ਜ਼ਰਾ ਦੱਸੋ ਕਿ 9 ਰਾਊਂਡ ਆਫ ਟਾਕਸ ਜਿਹੜੇ ਨੇ ਉਹ ਹੋ ਚੁੱਕੇ ਨੇ ਔਰ 10ਵਾਂ ਜਿਹੜਾ ਹੈ ਉਹ ਵੀ ਅੱਜ ਦੇਖਿਆ ਸੀ ਕਿ ਮਿਨਿਸਟਰ ਜਿਹੜੇ ਯੂਨੀਅਨ ਮਿਨਿਸਟਰ ਨੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਹਨੂੰ ਸਾਲ ਡੇਢ ਸਾਲ ਵਾਸਤੇ ਆਊਟ ਆਫ ਕਰ ਦਿੰਦੇ ਹਾਂ, ਪੋਸਟਪੋਨ ਕਰ ਦਿੰਦੇ ਹਾਂ। ਤੁਸੀਂ ਸਮਝਦੇ ਹੋ ਕਿ ਉਹ ਕੋਈ ਮੀਨਿੰਗਫੁਲ ਕੋਈ ਡਿਸੀਜਨ ਆ ਸਕਦਾ ਹੈ ਪੂਰੇ ਜਿਹੜੀ ਵੀ ਗੱਲਬਾਤ ਚੱਲ ਰਹੀ ਹੈ? ਉਹਦਾ ਰੀਜ਼ਨ ਹੈ ਨਹੀਂ ਜੀ, ਪਹਿਲਾਂ ਮੈਂ ਆਪਣੇ ਸਾਰੇ ਸੰਗਤਾਂ ਨੂੰ ਫਤਿਹ ਬੁਲਾਵਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਸਰਾਰ ਜੀ, ਜੋ ਉਹਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਸੁਜੈਸ਼ਨਸ ਹੈਗੀਆਂ ਨਾ, ਉਹਦੇ ਵਿੱਚ ਪ੍ਰੋਬਲਮ ਇਹ ਹੈਗੀ ਆ ਕਿ ਉਹਨੂੰ ਔਰ ਇਹ ਰਿਐਲਿਟੀ ਆ, ਇਹ ਨਹੀਂ ਆ ਕਿ ਫਾਰਮਰਸ ਨੂੰ ਇਸ ਤਰ੍ਹਾਂ ਦੇਖ ਰਹੇ ਆ, ਇਹ ਹੈਗੇ ਸਾਰੇ ਡਿਲੇਇੰਗ ਟੈਕਟਿਕਸ। ਉਹਨਾਂ ਦਾ ਮਤਲਬ ਇਹ ਹੈਗਾ ਕਿ ਨਾ ਏਡਾ ਮੋਰਚਾ ਮੁੜ ਕੇ ਬਿਲਡ ਅਪ ਹੋਵੇ ਤੇ ਨਾ ਗੱਲਬਾਤ ਬਣੇ। ਉਹ ਦੇ ਆਰ ਮੇਕਿੰਗ ਸਮ ਐਕਸਕਿਊਜ਼ਸ ਕਿ ਕਿਸੇ ਤਰ੍ਹਾਂ ਕਰ ਕਰਾ ਕੇ ਤਾਂ ਅਸੀਂ ਵਿਗਰਾ ਕੇ ਤੇ ਕਿਸਾਨਾਂ ਤੋਂ ਇਹ ਮੋਰਚਾ ਚੁਕਵਾ ਦਈਏ ਤੇ ਝੂਠੇ ਮੂਠੇ ਵਾਅਦੇ ਜਿਹਾ ਕਰਕੇ ਤੇ ਬਾਅਦ ਦੇ ਵਿੱਚ ਤੂੰ ਕੌਣ ਤੇ ਮੈਂ ਕੌਣ। ਵੱਡੀ ਜਿਹੜੀ ਗੱਲ ਇਹ ਹੈਗੀ ਆ, ਇਸੇ ਕਰਕੇ ਜਿਹੜਾ ਕਮੇਟੀ ਦਾ ਰੌਲਾ ਪਿਆ ਜੀ ਵੀ ਮੀਟਿੰਗ ਕਰੋ ਜੀ ਜਾਂ ਇਕੱਠੇ ਹੋ ਜਾਓ ਜੀ, ਇਹ ਸਾਰੇ ਡਿਲੇਇੰਗ ਟੈਕਟਿਕਸ ਹੈ। ਉਹ ਜਦੋਂ ਵੀ ਆਉਂਦੇ ਇਕੱਠੇ ਹੋ ਕੇ ਤਾਂ ਫੈਸਲਾ ਕੋਈ ਨਹੀਂ ਕਰਦੇ, ਕਿਉਂਕਿ ਕਿਸਾਨ ਵੀਰ ਭੈਣਾਂ ਬਹੁਤ ਕਲੀਅਰ ਕੱਟ ਆ, ਉਹ ਕਹਿੰਦੇ ਜੀ ਵੀ ਇਹ ਤਿੰਨੇ ਬਿੱਲ ਜਿਹੜੇ ਸਾਨੂੰ ਨਹੀਂ ਸੂਟ ਕਰਦੇ, ਇਹਨਾਂ 'ਚ ਕੁਛ ਵੀ ਨਹੀਂ ਸਾਨੂੰ ਸੂਟ ਕਰਦਾ, ਇਹਨਾਂ ਨੂੰ ਲੈ ਲਓ ਵਾਪਸ। ਠੀਕ ਹੈ ਨਾ, ਉਹ ਤੇ MSP ਜਿਹੜੀ ਆ ਉਹਦੀ ਜਿਹੜੀ ਅੱਗੇ ਗੱਲ ਹੋਈ ਹੋ ਆ, ਜਿਹਦੇ ਬੇਸਿਸ ਦੇ ਉੱਤੇ ਤੁਸੀਂ ਇਲੈਕਸ਼ਨ ਜਿੱਤ ਕੇ ਆਏ ਆ, ਉਹਨੂੰ ਇੰਪਲੀਮੈਂਟ ਕਰ ਦਿਓ ਤੇ ਕਹਾਣੀ ਖਤਮ ਹੈ, ਅਸੀਂ ਮਨ ਮੋਰਚਾ ਚੱਕ ਲਵਾਂਗੇ। ਤੇ ਉਹ ਚਾਹੁੰਦੇ ਆ ਵੀ ਇੱਕ ਇਸ ਤਰ੍ਹਾਂ ਉਹਨੂੰ ਵਿੱਚ ਲਟਕਾ ਦਿੱਤਾ ਜਾਵੇ। ਇਸੇ ਕਰਕੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਲਿਜਾ ਕੇ ਉਹਨਾਂ ਨੇ ਇੱਕ ਹੋਰ ਕਮੇਟੀ ਖੜੀ ਕੀਤੀ ਵੀ ਜੀ ਆਹ ਉਹ ਜਿਹੜੇ ਚਾਹੁਣ ਵਾਲੀ ਸੀ, ਜਿਹਦੇ ਵਿੱਚੋਂ ਇੱਕ ਭਾਈ ਸਾਹਿਬ ਜਿਹੜੇ ਆ ਉਹ ਵਿੱਚੋਂ ਰਿਜ਼ਾਈਨ ਕਰ ਗਏ ਆ, ਕਿਉਂਕਿ ਗੱਲ ਇਹ ਹੈਗਾ ਕਿ ਸਾਰੀਆਂ ਹੀ ਇਹ ਟੈਕਟਿਕਸ ਹੈਗੇ ਆ। ਔਰ ਥੋੜ੍ਹੇ ਚਿਰ ਨੂੰ ਤਾਂ ਇਸ ਤਰ੍ਹਾਂ ਵੀ ਲੱਗਣ ਲੱਗ ਪਿਆ ਸੀਗਾ ਕਿ ਜਿਸ ਤਰ੍ਹਾਂ ਸੁਪਰੀਮ ਕੋਰਟ ਵੀ ਉਹਨਾਂ ਦੇ ਨਾਲ ਰਲੀ, ਉਹ ਪਹਿਲੇ ਦਿਨ ਉਹਨਾਂ ਨੇ ਦਬਕੇ ਦੁਬਕੇ ਜਿਹਾ ਮਾਰੇ ਉਹਨਾਂ ਨੂੰ 2-4, ਪਰ ਅਖੀਰ ਉੱਤੇ ਜਿਹੜਾ ਗੱਲ ਬਕਾਈ ਹੈ, ਗੱਲ ਮੁੜ ਕੇ ਉੱਥੇ ਇਹਦੀ ਪਈ ਅਸੀਂ ਕਮੇਟੀ ਬਣਾ ਦਿੰਦੇ, ਕਿਉਂਕਿ ਗੱਲ ਤਾਂ ਕਮੇਟੀ ਦੇ, ਕਿਉਂਕਿ ਕਮੇਟੀ ਉਦੋਂ ਬਣਾਈ ਦੇ ਜਦੋਂ ਕੰਮ ਖੱਟੇ ਪਾਉਣਾ ਹੋਵੇ। ਗੱਲ ਬੜੀ ਕਲੀਅਰ ਹੈ ਸਾਰਿਆਂ ਨੂੰ ਕਿ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ, ਸਿਰਫ ਡਿਲੇਇੰਗ ਟੈਕਟਿਕਸ ਆ। ਇਸ ਕਰਕੇ ਜਿਹੜੀ ਗੌਰਮੈਂਟ ਨੂੰ ਮੇਰੀ ਜਿਹੜੀ ਬੇਨਤੀ ਇਹ ਹੈ ਕਿ ਸਾਰੇ ਡਿਲੇਇੰਗ ਟੈਕਟਿਕਸ ਨੂੰ ਕਰੋ ਬੰਦ, ਤੇ ਇਹ ਜਿਹੜਾ ਰੋਜ਼ ਦੀਆਂ ਮੌਤਾਂ ਹੋ ਰਹੀਆਂ ਇਹਨਾਂ ਨੂੰ ਠੱਲ ਪਾਓ ਤਾਂ ਕਿ ਲੋਕ ਆਪਣੇ ਘਰਾਂ ਨੂੰ ਜਾਣ। ਔਰ ਇਹ ਜਿਹੜੀ ਗੱਲ ਇਹ ਮੁੱਕਣੀ ਇੱਥੇ ਹੀ ਆ ਕਿ ਜਿੰਨਾ ਚਿਰ ਤੁਸੀਂ ਬਿੱਲ ਵਾਪਸ ਨਹੀਂ ਲੈਂਦੇ, ਕਿਸਾਨ ਜਿਹੜੇ ਹੁਣ ਤਾਂ ਸਾਰਾ ਇੰਡੀਆ ਜਾਗ ਪਿਆ ਹੈਗਾ, ਤੇ ਇਹਨੂੰ ਜਿੰਨੀ ਛੇਤੀ ਮੁਖਤਲਿਫ ਕਿਸਮ ਦੇ ਜਿਹੜੇ ਟ੍ਰਬਲਸਮ ਕਿਸਮ ਦੇ ਜਿਹੜੇ ਇਸ਼ੂਜ਼ ਨੇ ਉਹ ਵੀ ਅਸੀਂ ਦੇਖ ਰਹੇ ਹਾਂ ਰਿਲੇਟਡ ਟੂ BJP ਔਰ ਮੋਦੀ। ਕੀ ਚੀਜ਼ਾਂ ਤੁਸੀਂ ਦੇਖ ਰਹੇ ਹੋ ਔਰ ਕਿਸ ਤਰ੍ਹਾਂ ਇਹਨੂੰ ਹੈਂਡਲ ਕਰਨਾ ਚਾਹੀਦਾ? ਦੇਖੋ ਨਾ, ਮੈਂ ਇਸ ਵਾਸਤੇ ਇਹ ਗੱਲ ਪੁੱਛ ਰਿਹਾ ਵਾਂ, ਖਾਸ ਤੌਰ ਦੇ ਤੇ ਦੇਖੋ, ਇੱਕ ਤੇ ਤੁਸੀਂ ਗਲਵਾਨ ਵਾਲਾ ਸਿਲਸਿਲਾ ਦੇਖੋ, ਉੱਥੇ ਕੀ ਹੋਇਆ, ਉੱਥੇ ਤੁਸੀਂ ਦੇਖੋ ਕਿਸ ਤਰੀਕੇ ਨਾਲ ਚੁੱਪ ਕਰਕੇ ਬੈਠੇ ਹੋਏ ਨੇ। ਦੂਸਰੀ ਤੁਸੀਂ ਦੇਖੋ ਕਿ ਲੇਟੈਸਟ ਰਿਪੋਰਟ ਆਈ ਹੈ ਕਿ ਅਰੁਣਾਚਲ ਦੇ ਵਿੱਚ ਉਹਨਾਂ ਨੇ ਆਪਣਾ ਚਾਈਨੀਜ਼ ਨੇ ਆ ਕੇ ਇਹਨਾਂ ਦੀ ਜ਼ਮੀਨ ਦੇ ਉੱਤੇ ਉੱਥੇ ਕਬਜ਼ਾ ਕਰਕੇ ਉੱਥੇ ਪਿੰਡ ਬਣਾ ਦਿੱਤਾ ਨਵਾਂ। ਉੱਥੇ ਵੀ ਹਾਲੇ ਤਾਂ ਕੁਛ ਨਹੀਂ ਬੋਲ ਰਹੇ, ਲੇਕਿਨ ਕਿਸਾਨਾਂ ਨਾਲ ਵੀ ਨਹੀਂ ਬੋਲ ਰਹੇ। ਬਈ, ਕਿਸਾਨ ਤੇ ਤੁਹਾਡੇ ਆਪਣੇ ਨੇ, ਤੁਸੀਂ ਉਹਨਾਂ ਨਾਲ ਗੱਲ ਤੇ ਕਰ ਸਕਦੇ ਹੋ, ਮਤਲਬ 56 ਇੰਚ ਦਾ ਸੀਨਾ ਤੁਹਾਡਾ ਹੋਏਗਾ, ਲੇਕਿਨ ਆਪਣੇ ਲੋਕਾਂ ਨਾਲ ਤੇ ਆ ਕੇ ਗੁਫ਼ਤਗੂ ਕਰੋ ਨਾ। ਤੁਸੀਂ ਗੱਲ ਹੀ ਬੜੇ ਹਾਸੇ ਵਾਲੀ ਕੀਤੀ ਹੈ ਜੀ ਕਿ ਜਿਹੜੀ ਚਾਈਨੀਜ਼ ਦੀ ਜਿਹੜੀ ਇਨਕਰਜ਼ਨ ਹੈਗੀ ਹੈ, ਜਿਹੜੀ ਉਹਨਾਂ ਨੇ ਉੱਥੇ ਤ੍ਰਿਪੁਰਾ ਜਾਂ ਉਸ ਪਿੰਡ ਦੇ ਵਿੱਚ ਉਹਨਾਂ ਨੇ 100 ਘਰ ਸ਼ਾਇਦ ਬਣਾਤੇ ਨੇ, ਇਹ ਬਹੁਤੇ ਲੋਕਾਂ ਨੂੰ ਆਈ ਥਿੰਕ ਆਲਰੇਡੀ ਪਤਾ ਹੈ ਕਿ ਚਾਈਨੀਜ਼ ਜਿਹੜੇ ਨੇ ਉਹ ਬੜੇ ਵੱਡੇ ਤਰੀਕੇ ਨਾਲ ਬਿਜ਼ਨਸ ਕਰ ਰਹੇ ਨੇ ਇੰਡੀਆ ਦੇ ਨਾਲ। ਫੋਨਸ ਦਾ ਬਿਜ਼ਨਸ ਚੱਲ ਰਿਹਾ, ਹੋਰ ਕੱਪੜਿਆਂ ਦਾ ਚੱਲ ਰਿਹਾ, ਦਿਸ ਮੈਸਿਵ ਟ੍ਰੇਡ ਜਿਹੜਾ ਹੈਗਾ ਬੈਕ ਐਂਡ ਫੋਰਥ ਜਾ ਰਿਹਾ। ਤੇ ਟ੍ਰੇਡ ਦੇ ਉੱਤੇ ਚਾਹੇ ਕੋਈ ਕਮਿਊਨਿਸਟ ਕੰਟਰੀ ਹੈ, ਚਾਹੇ ਡੈਮੋਕ੍ਰੈਟਿਕ ਕੰਟਰੀ ਹੈ, ਕੈਪੀਟਲਿਸਟ, ਡਸਨਟ ਮੈਟਰ, ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਇਟ ਲੈਵਲਸ ਦਾ ਪਲੇਇੰਗ ਫੀਲਡ। ਤੇ ਉਹਦੇ ਨਾਲ ਇਹ ਹੋ ਰਿਹਾ ਕਿ ਨਾ ਚਾਈਨੀਜ਼ ਚਾਹੁੰਦੇ ਨੇ ਵੀ ਗੜਬੜ ਹੋਵੇ, ਨਾ ਇੰਡੀਆ ਚਾਹੁੰਦੀ ਹੈ। ਪ੍ਰਾਈਮਰੀਲੀ ਬਿਜ਼ਨਸ ਤਾਂ ਕਰ ਰਹੇ ਨੇ, ਬਟ ਉਹ ਜਿਹੜੇ ਮਾੜੇ ਮੋਟੇ ਜਿਹੜੇ ਡਰਾਮੇ ਕਰਨੇ ਹੁੰਦੇ ਨੇ ਕਿ ਕਦੀ ਇੱਧਰੋਂ ਫਾਇਰਿੰਗ ਕਰਤੀ, ਉੱਧਰੋਂ ਕਰਤੀ, ਜਸਟ ਟੂ ਲੈਟ ਪੀਪਲ ਨੋ ਕਿ ਜੀ ਅਸੀਂ ਤੁਹਾਡੇ ਰਖਵਾਲੇ ਹੈਗੇ ਹੈ, ਐਂਡ ਵੇਖੋ ਜੀ ਉਹਨਾਂ ਨੇ ਆਹ ਕਰਤਾ, ਤੇ ਉਹਦੇ ਉੱਤੇ ਤੁਸੀਂ ਕੋਈ ਮੀਡੀਆ ਦੀ ਕੋਈ ਰਿਪੋਰਟ ਜੀ ਕਰਕੇ ਕੱਢ ਦਿਓ। ਬਟ ਦਿਸ ਇਜ਼ ਜਸਟ ਐਨ ਆਈ ਵਾਸ਼, ਜਿਹਨੂੰ ਕਹਿੰਦੇ ਨੇ ਡਰਾਮਾ ਕਰ ਰਹੇ ਨੇ,
प्राइमरली जड़ा हैगा फार्मर्स नो क्यों इदा गलवा पाया जा रहा है, बिकॉज बड़ी लॉन्ग टर्म पैरेलल दो प्लान्स चल रही ने। एक तो हैगी हिंदुत्व प्लान जड़ी हैगी है, मनुस्मृति तो जड़ी जड़ी धार शुरू हुई है कि जेडे 3% ब्राह्मण्स ते उदे जड़े प्रकाश हैगे नाल जड़े तेरे बेली 15% वो सारा जड़ा हैगा दे वांट टू सबड्यू एंड कीप द रेस्ट ऑफ द पॉपुलेशन परमानेंटली एज लेबरर्स स्लाइटली लैस एजुकेटेड ताकि कंट्रोल च रहन। वो जरा काम है हिंदुत्वता दा नाल नाल यही मोस्टली जड़े गुजरात दे ते होर थावां ते जड़े जड़े यू नो सुपर कैपिटलिस्ट जिन्हों कहिंदे ने ये ट्रेडर्स जड़े ने इन्हां ने इहो जी एक बनाई हुई ट्रांजैक्शनल सैटअप विद द मोदी गवर्नमेंट ताकि ये जदों व्हेन दे केम इनटू पावर सारे लॉज जड़े विच टिपिकली वुड बी इलीगल अनलॉफुल एंड अनकॉन्स्टिट्यूशनल वो सारे उन्हां नूं उल्टा करके काम बिकॉज दे हैड द मजोरिटी they just rammed all those laws through te ide naal they want to change the entire democratic system to just a few handful of families who control the destiny sare destiny control karna chahunde ne te jehde inna ne already kam kar chuke ne oh tin laws nu there's a very remote likelihood ke oh remove karnge because ohde naal modi di government tai teri ho sakdi hai kyunki jinna ne ohnu paisa ditta aur paisa ditta hai ohnu us kursi te bithaun waste जे वो लॉज ना कीते बिकॉज द ओनली प्रॉफिटेबल बिजनेस लास्ट ईयर 2020 वॉज फूड बाकी एवरीथिंग वॉज अ फेलियर ते ओ द कहिंदे ना लास्ट स्टैंड जदों कोई फौज लास्ट स्टैंड लैंदी है इस वेले फार्मर्स फार्म लेबरर्स आर टेकिंग द लास्ट स्टैंड जिहड़ी रेस्ट ऑफ द इंडियन पॉपुलेशन नू सारिआं नू समझ आ रही हौली पूरी नहीं समझ आई कि इट्स गोइंग टू इंपैक्ट द इंटायर पॉपुलेशन। देखो मैं इहदे इक चीज मैं बल्कि गुरदास साहब कोल पुछांगा कि गुरदास जी जिस तरह कवनीत जी ने फरमाया कि फूड का सब तो वड्डा बिजनेस है लेकिन जो फूड प्रोड्यूस करते हैं उन्होंने बारे की रिस्पोंस है गवर्नमेंट का तुम अंदाजा लो। मैं एक स्टडी देख रहा OECD की जी कि ऑर्गनाइजेशन ऑफ इकोनॉमिक कोऑपरेशन डिवेलपमेंट है उन्होंने कहा जी कि पिछले 16 साल फार्मर्स हैव लॉस्ट 45 लाख करोड़ रुपीज। अब तुसी अंदाजा लाओ 16 साल 45 लाख करोड़ रुपया मतलब दिस इज एन एक्सट्रॉर्डनरी लॉस फिनोमिनल सफरिंग। ठीक है जी असी गल कर रहे हैं फूड बिजनेस दी वो बिजनेस वाले तो पैसे बना लेंगे लेकिन जो प्रोड्यूस कर रहे हैं उहदा की बनेगा। सब तो वड्डी गल तो यह वे देखो तुसी जिहड़ी इनकम डिस्पैरिटी है वह कितनी ज्यादा हो गई है लोग सुइसाइड कर रहे सन कितनी ज्यादा लोगों के कर्जे बढ़ गए ने। मैं एक बंदे नूं देख रहा सां उन्हें कहा जी कि साड़े मैं बीमे तक बीमा कराया वो नहीं होया लोगों ने आके मेरी जमीन तक कब्जा कर रहे यहोजे जो इशूज आ रहे हैं। इकनोमिक सर्वे जी है स्टडी जी कह रही है कि 17 स्टेटा के जेडे फार्मर्स ने उन्होंने एवरेज इनकम 20,000 रुपीज अ ईयर है। मतलब कैन यू इमेजिन एक पास एनी डिस्पैरिटी मतलब एदा की हल की तुसी देख रहे हो। उहदा हल तो यही है जी कि देखो पहला साढ़े जिहड़े किसान ने उन्हां कोल जमीन तो इन ज्यादा है नहीं वो तो 4-5 एकड़ जमीन है हूँ वो जिस तरह इन्होंने ला पास किए ने कहने भी तुम जिते मर्जी बेच सकते हो और को कितना पैसा कि वह जाके कि होर पास बेच देवे। अगे जिस तरह सी मिनीम प्राइस सी MSP वो हिसाब ना वो चल रहे थे फिर भी उन्होंने थोड़ा बहुत फायदा मिल रहा है। ਹੁਣ ਜਿਹੜੇ ਤਿੰਨ ਕਾਨੂੰਨ ਆ ਰਹੇ ਉਹ ਵੀ ਗੁਰਦਾਸ ਜੀ ਸਿਰਫ 6% ਫਾਰਮਰਸ ਜਿਹੜੇ ਸਨ ਉਹ ਲੈ ਰਹੇ ਸਨ MSP 94% ਜਿਹੜੇ ਸਨ ਉਹ ਡਿਪੈਂਡ ਕਰਦੇ ਸਨ ਮਾਰਕੀਟਸ ਦੇ ਉੱਤੇ। ਬਿਲਕੁਲ ਸਹੀ ਹੈ ਗੱਲ ਤੁਹਾਡੀ ਐਸੇ ਕਰਕੇ ਅੱਗੇ ਵੀ ਕਿਸਾਨ ਖੁਦਕੁਸ਼ੀਆਂ ਕਰ ਰਹੇ ਸਨ ਤੇ ਹੁਣ ਤੇ ਜਿਸ ਵੇਲੇ ਇਹ ਤਿੰਨ ਕਾਨੂੰਨ ਬਣ ਗਏ ਇਹਦੇ ਵਿੱਚ ਤਾਂ ਉਹਨਾਂ ਦਾ ਬਿਲਕੁਲ ਗਲਾ ਹੀ ਘੁੱਟਣ ਵਾਲੀ ਗੱਲ ਹੈ। ਉਹਨਾਂ ਨੂੰ ਕਹਿਣਾ ਕਿ ਉਹਨਾਂ ਦੀ ਜ਼ਮੀਨਾਂ ਵੀ ਖਤਮ ਹੋ ਜਾਣਗੀਆਂ ਉਹਦਾ ਵਿਚਾਰਿਆਂ ਨੂੰ ਜਿਸ ਤਰ੍ਹਾਂ ਬਿਹਾਰ ਦੇ ਚਲਾਇਆ ਸੀ ਇਹਨਾਂ ਨੇ ਤੁਹਾਨੂੰ ਪਤਾ ਕੀ ਹੋਇਆ ਉਹਨਾਂ ਦਾ ਹਾਲ ਬਿਹਾਰੀ ਆ ਕੇ ਦਿੱਲੀ ਦੇ ਵਿੱਚ ਜਾ ਕੇ ਵਿਚਾਰੇ ਉਹ ਕੰਮ ਕਰ ਰਹੇ ਨੇ ਐਸ ਲੇਬਰ ਜਿਹਨਾਂ ਕੋਲ ਇੰਨੀਆਂ ਜ਼ਮੀਨਾਂ ਸਨ। ਇਹੀ ਹਾਲ ਪੰਜਾਬ ਤੇ ਹਰਿਆਣਾ ਦਾ ਦਿੱਲੀ ਗਵਰਨਮੈਂਟ ਕਰਨਾ ਚਾਹੁੰਦੀ ਹੈ ਤੇ ਇਸ ਕਰਕੇ ਇਹ ਜਿਹੜੇ ਲਾ ਪਹਿਲਾਂ ਹੀ ਕਿਹਾ ਸੀ ਇਹ ਕਿ ਇਹਨਾਂ ਨੇ ਜਿਹੜੇ ਲਾ ਫਸਟ ਆਫ ਆਲ ਦੇ ਆਰ ਅਨਕੋਨਸਟੀਟਿਊਸ਼ਨਲ ਕਿਉਂਕਿ ਇਹ ਪ੍ਰੋਡਿਊਸ ਹੈ ਕਣਕ ਹੈ ਚੌਲ ਹੈ ਦਾਲਾਂ ਨੇ ਟਮਾਟਰ ਹੈ ਸਬਜ਼ੀਆਂ ਭਾਜੀਆਂ ਨੇ ਦੀਜ਼ ਆਰ ਦੇ ਪ੍ਰੋਡਿਊਸ ਉਹਦੇ ਵਿੱਚ ਸੈਂਟਰਲ ਗਵਰਨਮੈਂਟ ਦਾ ਕੋਈ ਹੱਕ ਹੀ ਨਹੀਂ ਕਿ ਇਹ ਕਾਨੂੰਨ ਆਪ ਪਾਸ ਕਰ ਸਕਣ। ਇਹ ਸਟੇਟਾਂ ਦਾ ਕੰਮ ਹੈ ਇਹ ਸਟੇਟ ਉਹਨਾਂ ਦੀ ਮਿਲੇ ਫਾਰਮਰਸ ਨਾਲ ਬੈਠ ਕੇ ਗੱਲਬਾਤ ਕਰੇ ਤਾਂ ਕਿ ਉਹ ਚੰਗੇ ਕਾਨੂੰਨ ਪਾਸ ਕਰ ਸਕਣ ਜਿਹਦੇ ਵਿੱਚ ਫਾਰਮਰਸ ਨੂੰ ਥੋੜ੍ਹਾ ਬਹੁਤ ਫਾਇਦਾ ਹੋਵੇ ਤਾਂ ਕਿ ਉਹ ਵੀ ਆਪਣੇ ਸਿਰ ਉੱਚਾ ਕਰਕੇ
ਆਪਣਾ ਦਬਾਅ ਕਰ ਸਕਣ। ਠੀਕ, ਅੱਛਾ ਜੀ, ਤੁਸੀਂ ਜ਼ਰਾ ਮੈਨੂੰ ਦੱਸੋ ਸਰਦਾਰ ਜੀ ਕਿ ਇਹ ਪੂਰੀ ਸਿਚੁਏਸ਼ਨ ਅਸੀਂ ਜਿਸ ਸਮੇਂ ਦੇਖ ਰਹੇ ਹਾਂ, ਇਹਦੇ ਵਿੱਚ ਕੀ ਤੁਸੀਂ ਸਮਝਦੇ ਹੋ ਕਿ ਜਿਹੜਾ ਫਾਰਮਰਸ ਪ੍ਰੋਟੈਸਟ ਹੈ, ਕਿਆ ਇਹ ਆਮ ਜਿਹੜੀ ਜਨਤਾ ਹੈ ਉਹ ਵੀ ਇਹਨੂੰ ਓਨ ਕਰ ਰਹੀ ਹੈ, ਜਾਂ ਸਿਰਫ ਇਹ ਫਾਰਮਰਸ ਤੱਕ ਹੀ ਲਿਮਿਟਿਡ ਹੈ, ਜਾਂ ਦੂਸਰੇ ਲੋਕ ਇਹਨੂੰ ਆਪਣਾ ਇਸ਼ੂ ਨਹੀਂ ਸਮਝ ਰਹੇ? ਕਿਆ ਸਮਝਦੇ ਹੋ ਕਿ ਤੁਸੀਂ ਪੀਪਲਸ ਆਰ ਪੀਪਲ ਬੈਕਿੰਗ ਇਜ਼ ਦੇਅਰ ਫੋਰ ਦ ਫਾਰਮਰਸ? ਬਿਲਕੁਲ ਜੀ, ਤੁਸੀਂ ਹੁਣ ਦੇਖੋ ਜਿੰਨੇ ਵੀ ਦਿੱਲੀ ਦੇ ਵਿੱਚ ਆਏ ਨੇ ਉਹ ਸਿਰਫ ਸਾਰੇ ਕਿਸਾਨ ਨਹੀਂ, ਉਹਦੇ ਵਿੱਚ ਮਜ਼ਦੂਰ ਵੀ ਨੇ, ਉਹ 'ਚ ਸਾਰੇ ਕਾਮੇ ਨੇ, ਆੜ੍ਹਤੀਏ ਵੀ ਨੇ, ਕਿਉਂਕਿ ਇਹ ਜਿਹੜਾ ਬਿੱਲ ਪਾਸ ਕੀਤੇ ਨੇ ਇਹ ਸਾਰਿਆਂ 'ਤੇ ਇਫੈਕਟ ਹੋ ਰਿਹਾ। ਫਾਰਮਰ ਸਾਡਾ ਇੱਕ ਅੰਨਦਾਤਾ ਹੈ, ਜੇ ਉਹ ਫੂਡ ਮੰਡੀ 'ਚ ਲੈ ਕੇ ਜਾਂਦਾ ਹੈ ਅਤੇ ਦੇਖੋ ਉਹਦੇ 'ਚ ਮਜ਼ਦੂਰ ਵੀ ਕੰਮ ਕਰਦੇ ਨੇ, ਆੜ੍ਹਤੀਆਂ ਨੂੰ ਪੈਸੇ ਮਿਲਦੇ ਨੇ, ਹੁਣ ਉਹਦੇ ਇਹਨਾਂ ਕਾਨੂੰਨ ਦੇ ਮੁਤਾਬਕ ਇਹ ਸਾਰਾ ਬਿਲਕੁਲ ਖਤਮ ਹੋ ਜਾਣਾ, ਉਹ ਵਿਚਾਰੇ ਫਿਰ ਭੁੱਖੇ ਰਹਿਣਗੇ, ਹੁਣ ਉਹਦੇ 'ਚ ਹੋਰ ਅਨਇੰਪਲੋਇਮੈਂਟ ਵਧੇਗੀ। ਇਹ ਹੁਣ ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ ਇਸ ਚੀਜ਼ ਦਾ ਕਿ ਦੇਖੋ ਇਹ ਜਿਹੜਾ ਕਾਨੂੰਨ ਹੈ ਇਹ ਸਿਰਫ ਕਿਸਾਨਾਂ ਵਾਸਤੇ ਨਹੀਂ, ਇਹ ਸਾਰੇ ਹਿੰਦੁਸਤਾਨ ਦੇ ਵਿੱਚ ਗਰੀਬੀ ਫੈਲਾਉਣ ਦਾ ਕੰਮ ਹੈ। ਸਿਰਫ ਉਹ ਮੋਦੀ ਸਾਹਿਬ, ਕਿਉਂਕਿ ਜਿਸ ਤਰ੍ਹਾਂ ਕਵੀਰ ਸਿੰਘ ਜੀ ਨੇ ਆਖਿਆ ਕਿ ਉਹਨਾਂ ਨੇ ਅੰਬਾਨੀ ਅਤੇ ਅਦਾਨੀ ਨੇ ਪੈਸੇ ਦੇ ਕੇ ਲੱਖਾਂ ਰੁਪਏ ਖਰਚ ਕਰਕੇ ਮੋਦੀ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਦੀ ਕੁਰਸੀ 'ਤੇ ਬਿਠਾਇਆ, ਅਤੇ ਹੁਣ ਇਹਨਾਂ ਦਾ ਫਰਜ਼ ਬਣਦਾ ਹੈ ਮੋਦੀ ਸਾਹਿਬ ਦਾ ਕਿ ਉਹਨਾਂ ਨੂੰ ਖੁਸ਼ ਕਰਨ, ਉਹਨਾਂ ਦੀਆਂ ਉਂਗਲਾਂ 'ਤੇ ਉਹ ਟੱਪ ਰਹੇ ਨੇ। ਅਤੇ ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜੇ ਸਾਰੇ ਕਿਸਾਨ ਨੇ, ਮਜ਼ਦੂਰ ਨੇ, ਹੋਰ ਵੀ ਸਾਰੇ ਨੇ, ਉਹ ਸਾਰਿਆਂ ਨੂੰ ਦਚੋੜਿਆ ਜਾ ਰਿਹਾ। ਇਹ ਇਹ ਗਰੀਬੀ ਸਗੋਂ ਉਸ ਤੋਂ ਹੋਰ ਅਨਇੰਪਲੋਇਮੈਂਟ ਹੋਰ ਆ ਜਾਏਗੀ, ਹੋਰ ਕਿਸਾਨ ਆਪਣੀਆਂ ਜਿਹੜੀਆਂ ਸੁਈਸਾਈਡ ਜ਼ਿਆਦਾ ਹੋਣਗੀਆਂ। ਸੋ ਇਹ ਇਹ ਕਾਨੂੰਨ ਇੰਨੇ ਖਤਰਨਾਕ ਹੋਣਗੇ, ਮੈਨੂੰ ਤਾਂ ਡਰ ਹੈ ਕਿ ਜੇ ਇਹ ਕੰਮ ਚੱਲਦਾ ਰਿਹਾ ਤਾਂ ਇਹ ਨਾ ਹੋਵੇ ਕਿ ਆਪਣੀ ਰਸ਼ੀਆ ਵਾਂਗੂ ਸਾਰਾ ਹਿੰਦੁਸਤਾਨ ਵੀ ਟੁਕੜੇ ਟੁਕੜੇ ਹੋ ਜਾਵੇ। ਅੱਛਾ, ਤੁਸੀਂ ਸਮਝਦੇ ਹੋ ਕਿ ਇੱਥੋਂ ਤੱਕ ਵੀ ਨੌਬਤ ਜਾ ਸਕਦੀ ਹੈ? ਜਾ ਸਕਦੀ ਹੈ, ਕਿਉਂਕਿ ਜਦੋਂ ਬੰਦਾ ਭੁੱਖਾ ਮਰ ਰਿਹਾ, ਜਦੋਂ ਕੋਈ ਖਾਣ ਨੂੰ, ਹੁਣ ਦੇਖੋ ਦਾਲਾਂ ਨੇ, ਸਬਜ਼ੀਆਂ ਨੇ, ਇਹਨਾਂ ਨੇ ਜਿਹੜੇ ਅੰਬਾਨੀ ਦੇ ਅਦਾਨੀ ਨੇ ਆਪਣੇ ਸਟੋਰਾਂ 'ਚ ਰੱਖ ਲੈਣੇ ਨੇ। ਹੁਣ ਤੁਸੀਂ ਪਿੱਛੇ ਸੁਣੀ ਹੋਣੀ ਹੈ ਖਬਰ, ਇੱਕ ਗੋਭੀ ਦਾ ਫੁੱਲ ਜਿਹੜਾ 3 ਰੁਪਏ ਦਾ, ਉਹ ਅੱਜ 300 ਰੁਪਏ ਦਾ ਵਿਕ ਰਿਹਾ। ਹੁਣ ਤੁਸੀਂ ਦੇਖੋ ਉਹ ਗਰੀਬ ਆਦਮੀ ਵਿਚਾਰਾ ਜਿਹੜਾ ਅੱਗੇ ਵੀ ਦਾਲ ਫੁਲਕਾ ਖਾਂਦਾ ਸੀ, ਹੁਣ ਉਹ ਵੀ ਉੱਥੋਂ ਵੀ ਚਲਾ ਜਾਣਾ ਉਸਨੇ, ਤੇ ਹੁਣ ਦੱਸੋ ਕੀ ਖਾਏਗਾ ਉਹ। ਅਫਸੋਸਨਾਕ ਸੂਰਤ ਹਾਲ ਹੈ। ਕਿਰਪਾਲ ਜੀ, ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ ਚ? ਕਿ ਮੈਂ ਸੋਚ ਰਿਹਾ ਹਾਂ ਕਿ ਇਸ ਤਰ੍ਹਾਂ ਗੁਰਦਾਸ ਸਾਹਿਬ ਨੇ ਦੱਸਿਆ, ਉਹ ਕਵਨੀ ਸਾਹਿਬ ਵੀ ਕਹਿ ਰਹੇ ਸਨ ਕਿ ਇਹ ਗੱਲ ਨਹੀਂ ਮੰਨਣਗੇ, ਮੋਦੀ ਜੀ ਗੱਲ ਨਹੀਂ ਮੰਨਣਗੇ। ਜਿਸ ਤਰ੍ਹਾਂ ਤੁਸੀਂ ਸਮਝਦੇ ਹੋ ਕਿ ਪੂਰੇ ਜਿਹਨਾਂ ਨੇ ਫਾਈਨੈਂਸ ਕੀਤੀ ਹੋਈ ਸੀ ਉਹਨਾਂ ਦੀ ਕੈਂਪੇਨ, ਔਰ ਉਹਨਾਂ ਨੂੰ ਬਿਲਕੁਲ ਹਿੱਲਾ ਨਹੀਂ ਦੇਣਗੇ, ਲੇਕਿਨ ਸਿਨੈਰੀਓ ਤੁਸੀਂ ਕੀ ਦੇ ਰਹੇ ਹੋ? ਅਗਰ ਉਹ ਮੰਨਦੇ ਨਹੀਂ, ਕਿਸਾਨ ਆਪਣੀ ਜਗ੍ਹਾ ਤੇ ਖੜੇ ਹੋਏ ਨੇ ਔਰ ਉਹ ਡਟੇ ਹੋਏ ਨੇ, ਮੈਂ ਦੇਖ ਰਿਹਾ ਵਾਂ, ਮੈਨੂੰ ਸਮਝ ਨਹੀਂ ਆ ਰਹੀ ਇੰਨੀ ਤਾਕਤ ਉਹਨਾਂ ਕੋਲ ਕਿੱਥੋਂ ਆ ਗਈ ਹੈ ਕਿ ਉਹਨਾਂ ਦੀਆਂ ਔਰਤਾਂ ਵੀ ਉੱਥੇ ਬੈਠੀਆਂ ਨੇ, ਮਹਿਲਾਵਾਂ ਬੈਠੀਆਂ ਨੇ, ਬੱਚੇ ਬੈਠੇ ਨੇ, ਤੁਸੀਂ ਕੀ ਸਿਨੈਰੀਓ ਦੇਖ ਰਹੇ ਹੋ, ਕਿਸ ਤਰ੍ਹਾਂ ਇਹਨੂੰ ਹੈਂਡਲ ਕਰ ਸਕਦੇ ਨੇ? ਦੇਖੋ ਭਾਈ ਸਾਹਿਬ, ਜਿਹੜਾ ਭਾਜੀ ਗੁਰਦਾਸ ਹੋਣਾ ਨੇ ਜਿਹੜੀ ਗੱਲ ਕੀਤੀ ਹੈ ਨਾ, ਕਿ ਇਹ ਜੇ ਸਿਚੁਏਸ਼ਨ ਕੰਟੀਨਿਊ ਰਹਿੰਦੀ ਹੈ, ਵੀ ਅੰਡਰਸਟੈਂਡ ਕਿ ਜਿਹੜਾ ਜਿਹੜਾ ਹਿੰਦੂਤਵ ਜਿਹੜਾ ਹੈਗਾ ਨਾ, ਜੇ ਏਜੰਡਾ ਇਹ ਹੈਗਾ ਕਿ ਜਿਹੜਾ ਗਰੀਬ ਆਦਮੀ ਆ ਉਹਨੂੰ ਬਿਲਕੁਲ ਕੁਚਲ ਕੇ ਰੱਖੋ ਤਾਂ ਕਿ ਉਹਦੀ ਆਵਾਜ਼ ਖਤਮ ਹੀ ਹੋ ਜਾਵੇ, ਕਿਉਂਕਿ ਇਹ ਉਹਨਾਂ ਦੀ ਮੁੱਢ ਤੋਂ ਜਿਹੜੀ ਫਿਲੋਸਫੀ, ਜਦੋਂ ਇਹ ਕੰਨਾਂ ਦੇ ਵਿੱਚ ਸਿੱਕਾ ਪਾਉਂਦੇ ਰਹੇ ਤੇ ਲੋਕਾਂ ਦੀਆਂ ਜੀਭਾਂ ਕੱਟਦੇ ਰਹੇ ਆ, ਤੇ ਉਹ ਜਿਹੜੀ ਜਿਹੜੀ ਸੋਚਣੀ ਆ ਨਾ ਜੀ, ਉਹ ਸੋਚਣੀ ਖਰਾਬ ਕਰ ਰਹੀ ਉਹਨਾਂ ਨੂੰ, ਔਰ ਉਹ ਜਿੰਨਾ ਚਿਰ ਉਹਨੂੰ ਠੀਕ ਨਹੀਂ ਕਰਦੇ, ਕਿਉਂਕਿ ਉਹ ਇਸ ਵੇਲੇ ਪਾਵਰ ਦੇ ਵਿੱਚ ਆਏ ਹੋ ਆ, ਉਹ ਇਸ ਵੇਲੇ ਉਸ ਪਾਵਰ ਦੇ ਨਾਲ ਮੇਰੇ ਹਿਸਾਬ ਨਾਲ ਅੰਨੇ ਹੋ ਚੁੱਕੇ। ਇਹ ਜਿਹੜੀ ਬਲਾਈਂਡਨੈਸ ਹੈ ਨਾ, ਜਿੰਨਾ ਚਿਰ ਮਾੜਾ ਮੋਟਾ ਸੋਚ ਕੇ ਇਹ ਨਹੀਂ ਦੇਖਦੇ ਵੀ ਇਹ ਸਾਡੀ ਕੰਟਰੀ ਨੂੰ ਕੀ ਹੋਊਗਾ, ਇਹਦਾ ਫਿਊਚਰ ਕੀ ਹੋਊਗਾ, ਔਰ ਅਗਰ ਉਹ ਆਪਣੀ ਇਹਨਾਂ ਪੋਲਿਸੀ ਦੇ ਉੱਤੇ ਕੰਟੀਨਿਊ ਰੱਖਦੇ ਆ, ਤੇ ਕੁਦਰਤੀ ਗੱਲ ਆ ਕਿ ਕੇਆਸ ਹੋਊਗਾ ਕੰਟਰੀ ਦੇ ਵਿੱਚ, ਔਰ ਕੇਆਸ ਹੋਇਆ ਤਾਂ ਜਿਸ ਤਰ੍ਹਾਂ ਭਾਜੀ ਨੇ ਗੱਲ ਕਹੀ ਆ ਕਿ ਕੰਟਰੀ ਵਿਲ ਗੈਟ ਡਿਵਾਈਡਡ, ਜਿੱਦਾਂ ਜੇ ਸੋਵੀਅਤ ਯੂਨੀਅਨ ਐਡੀ, ਕਦੇ ਕਿਸੇ ਨੇ ਸੁਪਨਾ ਨਹੀਂ ਸੀ ਲਿਆ ਕਿ ਸੋਵੀਅਤ ਯੂਨੀਅਨ ਟੁੱਟ ਸਕਦੀ ਹੈ, 15 ਮਿੰਟ ਨਹੀਂ ਲੱਗੇ ਜਿਹੜੇ ਟੁੱਟੀ ਹੈ, ਤੇ ਅੱਜ ਤਾਈਂ ਮੁੜ ਕੇ ਉਹ ਪੈਰਾਂ 'ਤੇ ਨਹੀਂ ਆਏ, ਉਹੀ ਗੱਲ ਇੰਡੀਆ ਦੀ ਹੋਊਗੀ। ਔਰ ਜਿਹੜਾ ਸਾਰੇ ਤੋਂ ਵੱਡੀ ਗੱਲ ਨਾ ਕਿ ਸਾਰਾ ਜਿਹੜਾ ਕੰਟੀਨੈਂਟ ਹੈ ਉਹ ਡਿਸਟਰਬ ਹੋ ਜਾਊਗਾ, ਇਹ ਘੱਟੋ ਘੱਟ ਇਸ ਵੇਲੇ ਸਟੇਬਲ ਹੈ ਸਿਚੁਏਸ਼ਨ, ਕੰਪੈਰੇਟਿਵਲੀ ਮੈਂ ਕਹੂੰਗਾ, ਪਹਿਲਾਂ ਟੋਟਲੀ ਤਾਂ ਨਹੀਂ, ਪਰ ਇਹ ਜਿਹੜਾ ਹੈਗਾ ਇਹਨਾਂ ਦਾ ਅੜਿੱਕਾ ਪਈ ਨਹੀਂ ਜੀ, ਇਹ ਉਹਨਾਂ ਨੂੰ ਆਪਣੀ ਸੋਚਣੀ ਚੋਂ ਬਾਹਰ ਨਿਕਲਣਾ ਦੀ ਲੋੜ ਆ, ਉਹ ਇਹ ਨਹੀਂ ਚਾਹੁੰਦੇ ਵੀ ਕਿਸਾਨ ਕੱਲ੍ਹ ਨੂੰ ਕੋਈ ਚੱਜ ਦੀ ਰੋਟੀ ਖਾਣ ਲੱਗ ਪੈਣ, ਜਾਂ ਇਹ ਸੋਹਣੇ ਕੱਪੜੇ ਪਾਉਣ ਲੱਗ ਪੈਣ, ਜਾਂ ਇਹਦੇ ਨਿਆਣੇ ਪੜ੍ਹ ਜਾਣ, ਕਿਉਂਕਿ ਇਹ ਇਹ ਚੀਜ਼ ਉਹਨਾਂ ਨੂੰ
ਬਾਦਰ ਕਰਦੀ ਲੱਗਦੀ ਆ ਕਿ ਇਹ ਇਹ ਚੀਜ਼ ਨੂੰ ਅਸੀਂ ਕਿੱਦਾਂ ਰਿਸਟ੍ਰਿਕਟ ਕਰੀਏ ਤਾਂ ਕਿਰਪਾਲ ਜੀ ਇੱਕ ਇੱਕ ਚੀਜ਼ ਕਿਰਪਾਲ ਜੀ ਤੁਹਾਡੇ ਕੋਲ ਮੈਂ ਪੁੱਛਣਾ ਚਾਹਣਾ ਕਿ ਦੇਖੋ ਤੁਸੀਂ ਜਿਸ ਤਰ੍ਹਾਂ ਸੁਪਰੀਮ ਕੋਰਟ ਵਿੱਚ ਆਈ ਸੀ ਲੋਕ ਕਹਿ ਰਹੇ ਨੇ ਕਿ ਕਿਸਾਨਾਂ ਨੂੰ ਸੁਪਰੀਮ ਕੋਰਟ ਦੀ ਗੱਲ ਮੰਨ ਲੈਣੀ ਚਾਹੀਦੀ ਸੀ ਉਹਨਾਂ ਨੇ ਜਿਹੜੀ ਕਮੇਟੀ ਬਣਾਈ ਸੀ ਉਹ ਮੰਨ ਲੈਣਾ ਚਾਹੀਦਾ ਸੀ ਅੱਜ ਗਵਰਨਮੈਂਟ ਨੇ ਇੱਕ ਨਵੀਂ ਆਫਰ ਕਰ ਦਿੱਤੀ ਹੈ ਕਿਸਾਨ ਕਿਉਂ ਨਹੀਂ ਮੰਨ ਰਹੇ ਕਿ ਜੀ ਠੀਕ ਹੈ 1.5 ਸਾਲ ਪਾਸੇ ਉਹਨਾਂ ਨੇ ਅੱਗੇ ਕਰ ਦਿੱਤਾ ਹੈ ਮੈਨੂੰ ਇੱਕ ਕੁਐਸਚਨ ਕਿਸੇ ਨੇ ਭੇਜਿਆ ਸੀ ਉਹਨਾਂ ਕਹਿੰਦੇ ਕਿ ਕਿਸਾਨ ਜਿਹੜੇ ਨੇ ਉਹ ਮੰਨ ਲੈਣਾ ਉਹਨਾਂ ਦੀ ਆਫਰ ਮੰਨ ਲੈਣ ਕਿਉਂ ਨਹੀਂ ਮੰਨਦੇ ਨਹੀਂ ਜੀ ਉਹ ਦੱਸੋ ਉਹ ਤਾਂ ਮੰਨਣ ਤਾਂ ਜੇ ਉਹਨਾਂ ਨੂੰ ਪਤਾ ਹੋਵੇ ਵੀ ਜਿਹੜੇ ਬੰਦੇ ਉਹਨਾਂ ਨੇ ਕਮੇਟੀ 'ਚ ਬਿਠਾ ਲਿਆ ਉਹ ਕਿਸਾਨਾਂ ਵੱਲ ਦੀ ਕੋਈ ਮਾੜੀ ਮੋਟੀ ਗੱਲ ਕਰਨ ਉਹ ਤਾਂ ਸਾਰੇ ਬੰਦੇ ਹੀ ਉਹਨਾਂ ਦੇ ਇਹ ਇੱਕ ਜਿਹੜਾ ਛਲਾਵਾ ਉਹਨਾਂ ਨੇ ਸ਼ੁਰੂ ਕੀਤਾ ਵੀ ਇਹ ਕਿਸਾਨਾਂ ਨੂੰ ਕਿਸ ਤਰ੍ਹਾਂ ਨਾ ਏਦਾਂ ਦਾ ਛੁਣਛਣਾ ਜਿਹਾ ਦਿਖਾਲ ਕੇ ਤਾਂ ਆਪਾਂ ਇਹਨਾਂ ਨੂੰ ਆਪਣੇ ਪਿੱਛੇ ਲਾ ਲਈਏ ਤੇ ਇੱਕ ਵਾਰੀ ਆ ਕਮੇਟੀ ਵਾਲਾ ਗਦੀ ਗੇੜ 'ਚ ਉਹਨਾਂ ਨੂੰ ਪਾ ਦਿਓ ਤੇ ਨਾ ਹੈ ਮੁੱਕੇ ਤਾਂ ਨਾ ਕਿਸਾਨਾਂ ਦੀ ਕੋਈ ਗੱਲ ਬਣੇ ਲੇਕਿਨ ਕਿਸਾਨ ਜਿਹੜੇ ਆ ਜਿਹੜੇ ਹੁਣ ਜਿਹਨਾਂ ਨੇ ਐਡਾ ਵੱਡਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਨਾਲੇ ਉਹਨਾਂ ਨੇ ਨਬਜ਼ ਪਛਾਣੀ ਹੈ ਕਿ ਕੰਟਰੀ ਦੀ ਨਬਜ਼ ਕੀ ਆ ਦੇਖੋ ਉੱਥੇ ਲੋਕ ਉਹਨਾਂ ਦੇ ਕਹੇ ਤੇ ਨਹੀਂ ਆਇਓ ਲੋਕ ਜਿੰਨਾ ਉੱਥੇ ਲੋਕ ਇਕੱਠੇ ਹੋਏ ਹੋ ਸਾਰੀਆਂ ਸਟੇਟਸ ਦੇ ਵਿੱਚੋਂ ਇਹ ਥਰੂ ਆਊਟ ਇੰਡੀਆ ਕਿਉਂਕਿ ਇੰਪੈਕਟ ਹੋ ਰਿਹਾ ਇਹ ਕੋਈ ਇਹ ਨਹੀਂ ਆ ਇਕੱਲੀ ਪੰਜਾਬ ਦਾ ਹੈਗਾ ਵੀ ਪੰਜਾਬ ਨੂੰ ਇਕੱਲੇ ਨੂੰ ਇੰਪੈਕਟ ਪੰਜਾਬ ਨੇ ਲੀਡ ਲਈ ਆ ਇਹਦੇ ਵਿੱਚ ਪਰ ਬਾਕੀ ਦਾ ਬਾਕੀ ਸਾਰਾ ਕੰਟਰੀ ਨੂੰ ਇਹ ਸਮਝ ਆ ਗਈ ਆ ਕਿ ਕੱਲ ਨੂੰ ਸਾਡੇ ਨਿਆਣੇ ਘਸਿਆਰੇ ਬਣ ਜਾਣਗੇ ਤੇ ਅਸੀਂ ਇਹ ਕੁਝ ਕਰੀਏ ਤਾਂ ਅਸੀਂ ਇਹਨਾਂ ਦੀਆਂ ਜਿਹੜੇ ਇਹਨੂੰ ਲੂੰਬੜ ਚਾਲਾਂ ਕਹਿੰਦੇ ਜੀ ਆਪਾਂ ਪੰਜਾਬੀ ਦੇ ਵਿੱਚ ਜਿਹੜੀਆਂ ਉਹ ਈਵਨ ਥਰੂ ਸੁਪਰੀਮ ਕੋਰਟ ਮੇਰੇ ਹਿਸਾਬ ਨਾਲ ਤਾਂ ਜੀ ਇਹ ਇੰਨੀ ਸਿਚੁਏਸ਼ਨ ਖਰਾਬ ਹੋ ਗਿਆ ਇਹ ਫਿਰ ਲੂੰਬੜਾਂ ਕੋਲ ਬਚਣਾ ਕਿਸ ਤਰ੍ਹਾਂ ਹੈ ਇਹ ਵੀ ਤਾਂ ਦੇਖੋ ਨਾ ਇਹ ਵੀ ਦੱਸੋ ਨਾ ਸਾਨੂੰ ਇਹ ਲੂੰਬੜਾਂ ਕੋਲ ਬਚਣਾ ਕਿਸ ਤਰ੍ਹਾਂ ਉਹਨਾਂ ਤੋਂ ਜੀ ਉਹਨਾਂ ਤੋਂ ਲੂੰਬੜਾਂ ਕੋਲ ਹਾਂ ਕਹਿੰਦਾ ਤੋਂ ਹਾਂ ਲੂੰਬੜ ਚਾਲ ਲੂੰਬੜ ਚਾਲ ਤੁਸੀਂ ਕਿਹਾ ਨਾ ਹਾਂਜੀ ਉਹ ਲੂੰਬੜ ਚਾਲ ਤੋਂ ਬਚਣ ਦਾ ਤੇ ਸਾਰਾ ਜਿਹੜਾ ਸਿਲਸਿਲਾ ਹੋ ਰਿਹਾ ਕਿ ਇਹ ਜਿਹੜਾ ਹੁਣ ਇਸ ਵੇਲੇ ਪ੍ਰੈਸ਼ਰ ਹੋਰ ਵਧਾਉਣਾ ਪਊਗਾ ਜੇ ਮੰਨ ਲਓ ਇੰਨੇ ਪ੍ਰੈਸ਼ਰ ਨਾਲ ਵੀ ਉਹਨਾਂ ਨੂੰ ਗੱਲ ਨਹੀਂ ਸਮਝ ਆ ਰਹੀ ਜੀ ਤੇ ਕਿਸਾਨ ਮੂਵਮੈਂਟ ਜਿਹੜੀ ਆ ਉਹ ਹੋਰ ਪ੍ਰੈਸ਼ਰ ਵਧਾਊਗੀ ਔਰ ਇਹਦੇ ਵਿੱਚ ਕੀ ਹੋ ਰਿਹਾ ਔਰ ਮੈਂ ਤੁਹਾਨੂੰ ਦੱਸਾਂ ਪ੍ਰੈਸ਼ਰ ਕਿੱਦਾਂ ਵਧਣਾ ਇਹਨੂੰ ਸਿਚੁਏਸ਼ਨ ਨੂੰ ਦੇਖ ਕੇ ਜਿਹੜੇ ਬਾਕੀ ਲੋਕ ਵੀ ਆ ਨਾ ਉਹਨਾਂ ਨੂੰ ਵੀ ਆਪਣਾ ਫਿਊਚਰ ਦਿਸਣ ਲੱਗ ਪਊਗਾ ਸ਼ਹਿਰੀਆਂ ਨੂੰ ਹਾਲੇ ਕੰਪਲੀਟਲੀ ਉਹ ਆਪਣਾ ਫਿਊਚਰ ਨਹੀਂ ਦਿੱਲੀ ਵਾਲਿਆਂ ਨੂੰ ਤਾਂ ਸ਼ਾਇਦ ਦਿਸਣ ਲੱਗ ਪਿਆ ਹੋਵੇ ਦੂਸਰਿਆਂ ਦਾ ਮੈਨੂੰ ਹਾਲੇ ਪਤਾ ਨਹੀਂ ਕਿਉਂਕਿ ਉਹ ਹੈਗਾ ਕਿ ਜਿਹੜਾ ਉਹਨਾਂ ਨੂੰ ਦਿਸਣਾ ਨਾ ਕਿ ਅੰਬਾਨੀ ਅਡਾਨੀ ਹੋਣਾ ਨੇ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਹੋਲਡਿੰਗ ਕਰਨੀ ਕੰਪਲੀਟਲੀ ਜਿਹਨਾਂ ਨੂੰ ਉਹਨਾਂ ਫੁੱਲ ਰਾਈਟ ਮਿਲ ਗਿਆ ਵੀ ਇਹਨੂੰ ਕੰਪਲੀਟ ਚੀਜ਼ਾਂ ਇਕੱਠੀਆਂ ਕਰਕੇ ਜਿੰਦਾ ਦਿਓ ਲਾ ਤੇ ਜਿੰਨਾ ਲੋਕ ਇਹ ਲੇਰਾਂ ਮਾਰਨਗੇ ਤਾਂ ਉਸ ਲਈ ਉਹਨਾਂ ਨੂੰ ਚੀਜ਼ ਦਿਓ ਉਹ ਜਿਹੜੀ ਚੀਜ਼ ਹੈ ਨਾ ਉਹ ਜਿਸ ਤਰ੍ਹਾਂ ਸਮਝ ਆ ਰਹੀ ਆ ਉਸ ਤਰ੍ਹਾਂ ਇਹ ਜਿਹੜਾ ਹੈ ਅੰਦੋਲਨ ਉਹ ਐਕਸਪੈਂਡ ਹੋ ਰਿਹਾ ਥਰੂ ਆਊਟ ਇੰਡੀਆ ਇਸ ਕੰਟਰੈਕਟ ਨਹੀਂ ਹੋ ਰਿਹਾ ਜੇ ਤਾਂ ਤੁਸੀਂ ਕਹੋਗੇ ਵੀ ਅਗਰ ਇਹਨਾਂ ਨੰਬਰ ਘੱਟ ਗਏ ਆ ਫਿਰ ਤਾਂ ਮੈਂ ਕਹੂੰਗਾ ਕਿ ਲੋਕ ਘਬਰਾ ਗਏ ਪਰ ਜਿਸ ਤਰ੍ਹਾਂ ਦਿਨੋਂ ਦਿਨ ਦੇਖੋ ਕਿੱਥੋਂ ਕਿੱਥੋਂ ਲੇਡੀਜ਼ ਆ ਰਹੀਆਂ ਤੇ ਜੈਂਟਸ ਆ ਰਹੇ ਔਰ ਇਹ ਜਿਹੜਾ ਪ੍ਰੈਸ਼ਰ ਜਿਹੜਾ ਵੱਧ ਰਿਹਾ ਔਰ ਕੱਲ੍ਹ ਨੂੰ ਇਹ ਫਿਰ ਜਿਹੜਾ ਇਹ ਨਾ ਹੋਵੇ ਵੀ ਜੇ ਤਾਂ ਸੁੱਖ ਸੁਵਿਧਾ ਨਾ ਆ ਗਿਆ ਤਾਂ ਠੀਕ ਹੈ ਨਹੀਂ ਤਾਂ ਫਿਰ ਕੱਲ੍ਹ ਨੂੰ ਘੜੀਸ ਕੇ ਕੱਢਣੇ ਪੈਣੇ ਹਾਂ ਲੇਕਿਨ ਇੱਕ ਚੀਜ਼ ਦਾ ਮੈਨੂੰ ਸਭ ਤੋਂ ਜ਼ਿਆਦਾ ਜਿਹੜਾ ਡਰ ਲੱਗ ਰਿਹਾ ਇਹਨੂੰ ਹੈ ਕਿ ਅਗਰ ਯੂਜ਼ ਆਫ ਫੋਰਸ ਹੋ ਗਈ ਤਾਂ ਬੜਾ ਮਸਲਾ ਬਣ ਜਾਏਗਾ ਕਵਨੀਤ ਜੀ ਤੁਸੀਂ ਜ਼ਰਾ ਫਿਰ ਦੱਸੋ ਕਿ ਇੱਕ ਜਿਹੜਾ ਸਿਨੈਰੀਓ ਦੱਸ ਰਹੇ ਨੇ ਕਿਰਪਾਲ ਜੀ ਵੀ ਗੁਰਦਾਸ ਜੀ ਵੀ ਉਹ ਤੇ ਮੈਨੂੰ ਤੇ ਬੜਾ ਬਲੀਕ ਜਿਹਾ ਲੱਗ ਰਿਹਾ ਕਿ ਅਗਰ ਇਹ ਨਹੀਂ ਮੰਨਣਗੇ ਔਰ ਖੁਦਾ ਨਾ ਖਾਸਤਾ ਮੈਂ ਗੋਡ ਫੋਰਬਿਡ ਜਿਸ ਤਰ੍ਹਾਂ 84 ਚ ਹੋਇਆ ਸੀ ਅਗਰ ਖੁਦਾ ਨਾ ਖਾਸਤਾ ਇਹਨਾਂ ਨੇ ਉਹ ਕਰ ਦਿੱਤੀ ਯੂਜ਼ ਆਫ ਫੋਰਸ ਕਰ ਦਿੱਤੀ ਲੋਕਾਂ ਦੇ ਉੱਤੇ ਸਾਡੀਆਂ ਭੈਣਾਂ ਭਰਾਵਾਂ ਦੇ ਉੱਤੇ ਉਹ ਤੇ ਬੜਾ ਮਸਲਾ ਬਣ ਜਾਊਗਾ ਔਰ ਕਿਆ ਤੁਸੀਂ ਸਮਝੋ ਕਿ ਅਗਰ ਇਹ ਤਿੰਨ ਜਿਹੜੇ ਲਾਜ਼ ਨੇ ਰਿਪੀਲ ਵੀ ਕਰ ਦੇਣਗੇ ਤੇ ਕਿਆ ਜਿਹੜਾ ਪ੍ਰੀ ਐਗਜ਼ਿਸਟਿੰਗ ਜਿਹੜੇ ਕੰਡੀਸ਼ਨਸ ਨੇ ਫਾਰਮਰਸ ਦੀਆਂ ਜਿਹੜੀ ਮੈਂ ਫਿਗਰਸ ਦੱਸੇ ਨੇ ਤੁਹਾਨੂੰ ਕਿਆ ਉਹ ਵੀ ਠੀਕ ਹੋ ਜਾਣਗੀਆਂ ਉਹਦੇ ਨਾਲ ਉਹ ਤੇ ਨਹੀਂ ਠੀਕ ਹੋਣਗੀਆਂ ਨਾ ਤੁਹਾਡਾ ਜੀ ਬੜਾ ਬ੍ਰੌਡ ਬੇਸ ਹੈਗਾ ਤੁਹਾਡਾ ਸਵਾਲ ਐਂਡ ਯੂ ਆਰ ਐਬਸੋਲੂਟਲੀ ਰਾਈਟ ਕਿ ਜਿਹੜੀ ਇਸ਼ੂਜ਼ ਅਸਲ ਚੱਲ ਰਹੀਆਂ ਨੇ ਬਹੁਤ ਤੰਬਲ ਨਾਲ ਬੜੀ ਡਿਸਪਲਿਨ ਦੇ ਨਾਲ ਤੇ ਬੜੇ ਆਰਗਨਾਈਜ਼ ਲੋਜੀਕਲ ਤਰੀਕੇ ਨਾਲ ਸਾਰੀ ਜਿਹੜੀ ਮੁਹਿੰਮ ਚੱਲ ਰਹੀ ਹੈ ਇਸ ਵੇਲੇ ਆਬਵੀਅਸਲੀ ਲੈਡ ਬਾਈ ਦਾ ਫਾਰਮਰਸ ਜਿਹੜੇ ਪੰਜਾਬ ਦੇ ਨੇ ਤੇ ਜਿਹੜੀ ਵਾਇਲੈਂਸ ਦੀ ਗੱਲ ਹੈਗੀ ਹੈ ਹੁਣ ਤੁਹਾਨੂੰ ਪੰਜਾਬ ਚ 2.5 ਮਹੀਨੇ ਪੰਜਾਬ ਚ ਪਹਿਲਾਂ ਸਟੇਟ ਚ ਹੋਈ ਹੁਣ ਕਰੀਬ ਕਰੀਬ 2 ਮਹੀਨੇ ਹੋਣ ਵਾਲੇ ਨੇ ਕਿ ਇਹ ਨੈਸ਼ਨਲ ਲੈਵਲ ਤੇ ਮੂਵਮੈਂਟ ਚੱਲ ਰਹੀ ਹੈ ਔਨ 5 ਹਾਈਵੇਜ਼ ਤੇ ਕਰੀਬ 10 ਲੱਖ ਤੋਂ ਉੱਤੇ ਬੰਦਾ ਉੱਥੇ ਬੈਠਾ ਹੋਇਆ ਸੋ ਇਟਸ ਵੈਰੀ ਪੀਸਫੁਲ ਡਿਸਪਲਿਨਡ ਇਨਕ੍ਰੈਡੀਬਲੀ ਪਰ ਜੇ ਇੰਡੀਅਨ ਗਵਰਨਮੈਂਟ ਨੇ ਇਹ ਕੋਸ਼ਿਸ਼ ਕੀਤੀ ਕਿ ਵੀ ਅਸੀਂ ਉਹਨਾਂ ਦੇ ਉੱਤੇ 84 ਵਾਂ ਕਰ ਦਾਂਗੇ ਆਈ ਥਿੰਕ ਉਹ ਦੇ ਆਰ ਅਵੇਅਰ ਕਿ ਬਲਕ ਆਫ ਦਾ ਪਾਪੂਲੇਸ਼ਨ ਜਿਹੜੀ ਇਸ ਵੇਲੇ ਉੱਥੇ ਬੈਠੀ ਹੋਈ ਹੈ ਉਹ ਨਾਰਦਰਨ ਇੰਡੀਆ ਤੋਂ ਹੈ ਚਾਹੇ ਉਹ ਹਰਿਆਣਾ ਤੋਂ ਪੰਜਾਬ ਤੋਂ ਨੇ ਕੁਛ ਰਾਜਸਥਾਨ ਮੱਧ ਪ੍ਰਦੇਸ਼ ਯੂਪੀ ਇਹਨਾਂ ਦੇ ਹੀ ਬਲਕ ਬੰਦੇ ਫੌਜ ਚ ਨੇ ਅੱਛਾ ਕਿਸਾਨਾਂ ਦੇ ਬੱਚੇ ਨੇ ਉੱਥੇ ਜਿਹੜੇ ਫੌਜ ਚ ਨੇ ਕਿਤੇ ਚਲੇ ਜਾਓ ਤੁਸੀਂ ਚਾਹੇ ਉਹ ਕਿਸੇ ਹੋਰ ਵਿਦੇਸ਼ ਚ ਵੀ ਨੇ ਤੇ ਉਹਨਾਂ ਨੂੰ ਆਲਰੇਡੀ ਉਹਨਾਂ ਨੇ ਵਾਰਨਿੰਗਸ ਦਿੱਤੀਆਂ ਹੋਈਆਂ ਨੇ ਵੀ ਅਸੀਂ ਸਾਡੇ ਪਿਤਾ ਨੇ ਸਾਰੇ ਸੋ ਆਈ ਥਿੰਕ ਦ ਗਵਰਨਮੈਂਟ ਇਜ਼ ਅਵੇਅਰ ਕਿ ਜੇ ਅਸੀਂ ਛੇੜਖਾਨੀ ਵੱਡੇ ਸਕੇਲ ਤੇ ਕਰਤੀ ਤੇ ਇਹ ਨਾ ਹੋਏ ਕਿ ਦੇ ਕੁਡ ਬੀ ਅ ਮਿਊਟਨੀ ਪੋਸੀਬਲ ਮਿਊਟਨੀ ਫਰੋਮ ਦੀ ਆਰਮਡ ਫੋਰਸਿਸ
ਤੇ ਉਹਦਾ ਨੂੰ ਡਰ ਹੈਗਾ ਸੋ ਉਹਦੀਆਂ ਸ਼ੈਤਾਨੀਆਂ ਕਰਨ ਦੇ ਆਲਰੇਡੀ ਉਹ ਝਲਕ ਜਿਹੜੇ ਝਲਕੀਆਂ ਜਿਹੜੀਆਂ ਆ ਰਹੀਆਂ ਨੇ ਕਿ ਪਿਛਲੇ ਹਫਤੇ ਦੇ ਵਿੱਚ ਕੁਛ 100 ਬੰਦੇ ਉੱਤੋਂ ਉੱਤੇ ਜਿੱਦਾਂ ਅੱਗੇ ਮੈਂਸ਼ਨ ਕਰ ਰਹੇ ਸੀ ਕਿ NIA ਨੇ ਉਹਨਾਂ ਨੂੰ ਵਟਸਐਪ ਥਾਣੀ ਚਿੱਠੀਆਂ ਭੇਜਤੀਆਂ ਵੀ ਪੇਸ਼ੀ ਦੋ ਆਪਣੀ ਰੈਂਡਮਲੀ ਕੋਈ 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 ਆਮ ਸੇਵਾਦਾਰ ਹੈਗਾ ਕੋਈ ਲੀਡਰ ਹੈ ਪ੍ਰੋਟੈਸਟ ਕੋਈ ਸਿੰਗਰ ਹੈ ਬਟ ਇਟਸ ਜਸਟ ਇਟਸ ਰਿਡੀਕੂਲਸ ਦੇ ਆਰ ਨਾਓ ਔਨ ਦ ਬੈਕ ਫੁੱਟ ਤੇ ਉਹਨਾਂ ਨੂੰ ਆਊਟ ਆਫ ਡੈਸਪਰੇਸ਼ਨ ਦੀਸ ਆਰ ਸਕੇਅਰ ਟੈਕਟਿਕਸ ਪਰ ਇਨ ਦ ਲੌਂਗ ਟਰਮ ਜੇ ਇਹਨਾਂ ਨੇ ਵਾਇਲੈਂਸ ਜੇ ਉੱਥੇ 26 January ਨੂੰ ਦੇਰ ਇਜ਼ ਅ ਲਾਈਕਲੀਹੁੱਡ ਕਿ ਵਾਇਲੈਂਸ ਹੋ ਸਕਦੀ ਹੈ ਪਰ ਜੇ ਉੱਥੇ ਉਹਨੂੰ ਆਊਟ ਆਫ ਕੰਟਰੋਲ ਉਹਨੇ ਕਰਤੀ ਤੇ ਆਈ ਥਿੰਕ ਇਟਲ ਬੀ ਬੈਡ ਫੋਰ ਦ ਕੰਟਰੀ ਇਟਲ ਬੀ ਬੈਡ ਫੋਰ ਦੇਅਰ ਗਵਰਨਮੈਂਟ ਬਿਕੋਜ਼ ਲੋਕਾਂ ਨੂੰ ਜਿਹੜੀ ਮੈਸੇਜ ਵੀ ਜਾ ਰਿਹਾ ਇਸ ਵੇਲੇ ਜਦੋਂ ਅਸੀਂ ਅੱਗੇ ਪੁੱਛ ਰਹੇ ਸੀ ਕਿ ਸਾਰਿਆਂ ਨੂੰ ਪਤਾ ਕਿਉਂ ਨਹੀਂ ਲੱਗ ਰਿਹਾ ਪ੍ਰੋਬਬਲੀ 70-80% ਜਿਹੜਾ ਮੀਡੀਆ ਕੰਟਰੋਲ ਹੈ ਉਹ ਅੰਬਾਨੀ ਅਦਾਨੀ ਦਾ ਪ੍ਰਾਈਵੇਟ ਕੰਟਰੋਲ ਐਂਡ ਆਲ ਦ ਨੈਟਵਰਕਸ ਟੀਵੀ ਨੈਟਵਰਕਸ ਐਕਸੈਟਰਾ ਐਕਸੈਟਰਾ ਸੋ ਉਹਦੇ ਥਾਣੀ ਜਿਹੜਾ ਮੈਸੇਜ ਆ ਰਿਹਾ ਉਹ ਇਹ ਜਾ ਰਿਹਾ ਕਿ ਇਹ ਤਾਂ ਥੋੜੇ ਜਿਹੇ ਫਾਰਮਰਸ ਪੰਜਾਬ ਤੋਂ ਆਏ ਨੇ ਰੌਲਾ ਰੱਪਾ ਪਾਉਣ ਡੇ ਨੇ ਜਾਂ ਅਸਲੀ ਮੈਸੇਜ ਜਾ ਨਹੀਂ ਰਿਹਾ ਇਟਸ ਗੋਇੰਗ ਥਰੂ ਯੂ ਨੋ ਈਵਨ ਥਰੂ ਵਟਸਐਪ ਵਗੈਰਾ ਉਹ ਵੀ ਲਿਮਿਟਡ ਹੈ ਬਿਕੋਜ਼ ਫੇਸਬੁੱਕ ਇਜ਼ ਅਗੇਨ ਕੰਟਰੋਲਡ ਪਾਰਟਲੀ ਬਾਏ ਅੰਬਾਨੀ ਤੇ ਉਹ ਪ੍ਰੈਸ਼ਰ ਬੜਾ ਪੈ ਰਿਹਾ ਗਵਰਨਮੈਂਟ ਦਾ ਕਿ ਮੀਡੀਆ ਕਵਰੇਜ ਨਾ ਹੋਵੇ ਇਫ ਦ ਮੀਡੀਆ ਇਜ਼ ਨੋਟ ਸੈਂਸਰਡ ਤੇ ਬੱਚਾ ਬੱਚੇ ਨੂੰ ਪਤਾ ਲੱਗ ਜੂ ਕਿ ਇਹ ਹਾਦਸਾ ਹੋਣਾ ਕੀ ਹੈ ਤੇ ਡਰ ਦੇ ਮਾਰੇ ਲੋਕਾਂ ਨੇ ਸਾਰੇ ਸਾਰਿਆਂ ਨੇ ਦਿੱਲੀ ਪਹੁੰਚ ਜਾਣਾ ਹਾਲੀ ਉਹ ਪੂਰਾ ਨਹੀਂ ਹਾਲੀ ਹੋਇਆ ਬਟ ਇਟਸ ਆਲਰੇਡੀ ਇਨ ਦ ਪ੍ਰੋਸੈਸ ਐਂਡ ਦਿਸ ਇਜ਼ ਅ ਵੈਰੀ ਵੈਰੀ ਡੇਂਜਰਸ ਸਿਚੁਏਸ਼ਨ ਜਿਹੜੀ ਆਈ ਥਿੰਕ ਦ ਗਵਰਨਮੈਂਟ ਇਜ਼ ਨੋਟ ਰੀਅਲੀ ਕੰਪਲੀਟਲੀ ਹੈਵ ਗਾਟ ਦੇਅਰ ਹੈਡ ਅਰਾਊਂਡ ਇਟ ਕਿ ਵੀ ਇਹ ਕਿੱਡਾ ਵੱਡਾ ਮਸਲਾ ਪੈ ਸਕਦਾ ਅੱਛਾ ਇਹ ਜਿਹੜਾ ਗੱਲ ਕਰ ਰਹੇ ਨੇ ਅਗੇਨ ਕਵਨੀਤ ਜੀ ਨੇ ਗੱਲ ਕੀਤੀ ਗੁਰਦਾਸ ਸਾਹਿਬ ਤੁਸੀਂ ਜ਼ਰਾ ਮੈਨੂੰ ਦੱਸੋ ਕਿ ਜਿਹੜੀ ਇਹ ਸਿਨੈਰੀਓ ਕ੍ਰੀਏਟ ਕਰ ਰਹੇ ਨੇ ਇਹ ਤੇ ਬੜਾ ਬਲੀਕ ਅਗੇਨ ਵੈਰੀ ਡੇਂਜਰਸ ਸਿਨੈਰੀਓ ਹੈ ਅਗਰ ਅਗਰ ਦੇਖੋ ਅਗਰ ਇਹਨਾਂ ਦੇ ਜਿਹੜੇ ਮੁਤਾਲਬੇ ਨੇ ਜਿਹੜੀਆਂ ਡਿਮਾਂਡਸ ਨੇ ਉਹ ਪੂਰੀਆਂ ਨਹੀਂ ਹੁੰਦੀਆਂ ਔਰ ਲਾਜ਼ ਨੂੰ ਰਿਪੀਲ ਨਹੀਂ ਕੀਤਾ ਜਾਂਦਾ ਫਿਰ ਤੁਸੀਂ ਕੀ ਆਪਸ਼ਨਸ ਦੇਖਦੇ ਹੋ ਕਿ ਆਪਸ਼ਨਸ ਹੋਣੀਆਂ ਪੈਣਗੀਆਂ ਕਿਸ ਤਰ੍ਹਾਂ ਬੈਠੇ ਰਹਿਣਗੇ ਫਿਰ ਉੱਥੇ ਹੀ ਕਿੰਨੀ ਕੁ ਦੇਰ ਵਿਚਾਰੇ ਬੈਠਣਗੇ ਕਿਸਾਨਾ ਸਾਹਿਬ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਹੁਣ ਦੇਖੋ ਉਹਨਾਂ ਨੂੰ ਆਲਰੇਡੀ ਬੈਠਿਆਂ ਨੂੰ ਤਕਰੀਬਨ 2 ਮਹੀਨੇ ਹੋ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਜ਼ਿਆਦਾ ਹੋਰ ਪ੍ਰੈਸ਼ਰ ਪਾਉਣਾ ਪਏਗਾ ਕਿ ਨਹੀਂ ਤੇ ਹੁਣ ਦੇਖੋ 26 January ਆ ਰਹੀ ਹੈ ਤੇ ਇਹ ਸੈਂਟਰਲ ਗਵਰਨਮੈਂਟ ਨੂੰ ਬਹੁਤ ਡਰ ਹੈ ਕਿਉਂਕਿ ਉਹਨਾਂ ਨੇ ਆਲਰੇਡੀ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਉੱਥੇ ਕੋਈ 100,000 ਤੋਂ ਵੀ ਜ਼ਿਆਦਾ 1,00,000 ਜਿਹੜੇ ਨੇ ਨਾ ਟਰੈਕਟਰ ਉਹਨਾਂ ਦੇ ਉਹਨਾਂ ਦੀ ਕਰ ਰਿਹਾ ਹੁਣ ਦੇਖੋ ਉਹ ਸਾਰੀ ਕਿੰਨਾ ਚਿਰ ਰੋਕਣਗੇ ਮੀਡੀਆ ਨੂੰ ਮੀਡੀਆ ਤੇ ਫੇਸਬੁੱਕ ਤੇ ਮੀਡੀਆ ਤੇ ਫਿਰ ਵੀ ਸਾਰੀ ਦੁਨੀਆ 'ਚ ਪਤਾ ਚੱਲ ਰਿਹਾ ਹੈ ਕਿ ਜਿਹੜੀ ਸੈਂਟਰਲ ਗਵਰਨਮੈਂਟ ਇੰਡੀਅਨ ਗਵਰਨਮੈਂਟ ਕੀ ਕਰ ਰਹੀ ਹੈ ਕਿਸਾਨਾਂ ਨਾਲ ਆਪਣੇ ਬੰਦਿਆਂ ਨਾਲ ਤੇ ਨੈਚੁਰਲੀ ਇਹ ਜੇ ਗੱਲ ਸਾਰੇ ਪਹੁੰਚ ਗਈ ਤੇ ਹੁਣ ਬਾਕੀ ਦੇਖੋ ਸਾਰੇ ਆਪਣੇ ਪ੍ਰਾਈਮ ਮਿਨਿਸਟਰ ਜਿਹੜੇ ਆਪਣੇ ਹੈਗੇ ਨੇ ਕੈਨੇਡਾ ਦੇ ਉਹਨਾਂ ਨੇ ਬਿਆਨ ਦਿੱਤਾ ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ ਰਿਟਾਇਰਡ ਜਿਮੀ ਕਾਰਟਰ ਨੇ ਉਹਨਾਂ ਨੇ ਬਿਆਨ ਦਿੱਤਾ ਕਿ ਇਹ ਤੁਸੀਂ ਜੋ ਗੱਲ ਕਰ ਰਹੇ ਹੋ ਕਿਸਾਨਾਂ ਨੇ ਬਿਲਕੁਲ ਗਲਤ ਕਰ ਰਹੇ ਹੋ ਤੁਸੀਂ ਇਹਨਾਂ ਦਾ ਫੈਸਲਾ ਜਲਦੀ ਕਰੋ ਇਹ ਕਿਸ ਫਾਰਮਰ ਦੇ ਬਿੱਲ ਜਿਹੜੇ ਨਾ ਵਾਪਸ ਲਓ ਤੇ ਹੁਣ ਇਹ ਸਾਰੀ ਦੁਨੀਆ ਤੇ ਗੱਲ ਫੈਲ ਜਾਣੀ ਹੈ ਤੇ ਇਹਨਾਂ ਇਹ ਤੁਹਾਨੂੰ ਮੈਂ ਦੱਸਣਾ ਹੈ ਕਿ ਸੈਂਟਰਲ ਗਵਰਨਮੈਂਟ ਨੂੰ ਆਪਣਾ ਮੂੰਹ ਦਿਖਾਉਣ ਵਾਸਤੇ ਵੀ ਨਹੀਂ ਰਹਿਣਾ ਦੁਨੀਆ ਵਿੱਚ ਵੀ ਅਸੀਂ ਕੀ ਕਰ ਰਹੇ ਹਾਂ ਆਪਣੀ ਆਪਣੀ ਪ੍ਰਜਾ ਦੇ ਨਾਲ ਹੀ ਬਸ ਇਹ ਬੜਾ ਅਜੀਬ ਜਿਹਾ ਤੁਸੀਂ ਮੈਨੂੰ ਤੇ ਯਕੀਨ ਕਰੋ ਕਿ ਬੜਾ ਇੱਕ ਜਿਹਾ ਡਰ ਜਿਹਾ ਲੱਗ ਰਿਹਾ ਕਿ ਅਗਰ ਇਹਨਾਂ ਨੇ ਗੱਲ ਨਾ ਸੁਣੀ ਜਿਹੜੀ ਕਿ ਤੁਸੀਂ ਕਹਿ ਰਹੇ ਹੋ ਕਿ ਨਹੀਂ ਸੁਣਨਗੇ ਕਿਉਂਕਿ ਉਹਨਾਂ ਦੇ ਪਿੱਛੇ ਸਟੇਕਸ ਨੇ ਫਾਈਨੈਂਸ਼ੀਅਲ ਸਟੇਕਸ ਨੇ ਉਹ ਪੂਰਾ ਇੱਕ ਪੂਰੀ ਹਿਸਟਰੀ ਹੈ ਤੇ ਕਿਰਪਾਲ ਜੀ ਤੁਸੀਂ ਕੀ ਦੇਖ ਰਹੇ ਹੋ ਸਿਨੈਰੀਓ ਕੀ ਬਣੇਗਾ 26 ਦੀ ਜਿਹੜੀ ਰੈਲੀ ਹੋ ਰਹੀ ਹੈ ਟਰੈਕਟਰ ਰੈਲੀ ਅਗਰ ਲੱਖਾਂ ਦੀ ਤਾਦਾਦ ਵਿੱਚ ਬੰਦੇ ਆ ਜਾਂਦੇ ਨੇ ਲੱਖਾਂ ਦੀ ਤਾਦਾਦ ਵਿੱਚ ਟਰੈਕਟਰ ਆ ਜਾਂਦੇ ਨੇ ਤੇ ਦਿੱਲੀ ਦਾ ਕੀ ਬਣੇਗਾ ਔਰ ਗਵਰਨਮੈਂਟ ਜਿਹੜੀ ਹੈ ਅਗਰ ਉਹਨਾਂ ਨੇ ਸਟਾਪ ਕਰਨ ਦੀ ਕੋਸ਼ਿਸ਼ ਕੀਤੀ ਰੋਕਣ ਦੀ ਕੋਸ਼ਿਸ਼ ਕੀਤੀ ਯਾ ਮੈਨੂੰ ਤਾਂ ਬਲਕਿ ਕਈ ਦਫ਼ਾ ਡਰ ਲੱਗਦਾ ਕਿ ਕੋਈ ਕੋਈ ਸੈਬੋਟੀਅਰਸ ਨਾ ਉੱਥੇ ਵਿੱਚ ਆ ਜਾਣ ਜਿਹੜੇ ਸੈਬੋਟੇਜ ਨਾ ਕਰ ਦੇਣ ਪੂਰੀ ਪੀਸਫੁਲ ਪ੍ਰੋਟੈਸਟ ਨੂੰ ਅਨਮਿਊਟ ਕਰ ਦਿਓ ਆਪਣੇ ਆਪ ਨੂੰ ਅਨਮਿਊਟ ਕਰਨਾ ਜੀ ਹਾਂਜੀ ਸਰ ਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹ ਬਿਲਕੁਲ ਰੀਅਲ ਫੀਅਰ ਹੈ ਤੁਹਾਡਾ ਇਹ ਰਿਐਲਿਟੀ ਆ ਕਿਉਂਕਿ ਜੇ ਫਾਰ ਐਗਜ਼ਾਮਪਲ ਇਹਨੂੰ ਪ੍ਰੋਲੋਂਗ ਕਰੀ ਜਾ ਰਿਹਾ ਆ ਹੁਣ ਜਿਸ ਵੇਲੇ ਉੱਥੇ ਟਰੈਕਟਰ ਮਾਰਚ ਦੇ ਉੱਤੇ ਇਹਨੇ ਟਰੈਕਟਰ ਪਾਉਣੇ ਆ ਉਹ ਸਿਰਫ ਪ੍ਰੈਸ਼ਰ ਪਾਉਣ ਲਈ ਆ ਤੇ ਜੇ ਫਰਜ਼ ਉਹ ਕਹਿੰਦੇ ਵੀ ਸਾਡੇ ਤੇ ਕੋਈ ਨਹੀਂ ਇਦਾਂ ਦੇ ਪ੍ਰੈਸ਼ਰਾਂ ਦਾ ਇਫੈਕਟ ਤੇ ਉੱਥੇ ਕੋਈ ਸ਼ਰਾਰਤ ਵੀ ਹੋ ਸਕਦੀ ਹੈ ਕਿਸੇ ਪਾਸੇ ਸ਼ਰਾਰਤ ਹੋ ਜਾਂਦੀ ਆ ਕਿਤੇ 2-4 ਬੰਦੇ ਦੇ ਕਿਤੇ ਸ਼ੂਟਿੰਗ ਹੋ ਜਾਂਦੀ ਆ ਕੁਛ ਹੋ ਜਾਂਦੀ ਆ ਤੇ ਇਟ ਕੈਨ ਕ੍ਰੀਏਟ ਕੇਆਸ ਤੇ ਉਹ ਜਿਹੜੀ ਮੈਂ ਸੋਵੀਅਤ ਯੂਨੀਅਨ ਵਾਲੀ ਗੱਲ ਕਰ ਰਿਹਾ ਨਾ ਜੇ ਉਦਾਂ ਦਾ ਸਿਨੈਰੀਓ ਜਿਹੜਾ ਕੋਈ ਬੜੀ ਗੱਲ ਨਹੀਂ ਜੇ ਇਦਾਂ ਦਾ ਪ੍ਰੋਡਿਊਸ ਹੋ ਜਾਵੇ ਇਹ ਤਾਂ
ਆਪਣੇ ਜਿੰਨਾ ਚਿਰ ਇਹ ਆਪਣੀ ਥਿੰਕਿੰਗ ਚੇਂਜ ਨਹੀਂ ਨਾ ਕਰਦੇ ਕਿ ਇਹ ਕਿਸਾਨ ਸਾਡੇ ਕਿਸਾਨ ਆ, ਉਹ ਤਾਂ ਸਮਝਦੇ ਵੀ ਇਹ ਕੋਈ ਪਤਾ ਨਹੀਂ ਕਿਤੇ ਬਾਹਰੋਂ ਆਇਓ। ਇਸ ਲਈ ਗਵਰਨਮੈਂਟ ਆਫ ਇੰਡੀਆ ਨੂੰ ਜਿਹੜੀ ਪ੍ਰੋਬਲਮ ਆ ਰਹੀ ਆ ਕਿ ਉਹ ਇਹਨਾਂ ਨੂੰ ਆਊਟਸਾਈਡਰ ਸਮਝਣ ਡਿਆ, ਉਹ ਬੰਦੇ ਆਪਣੇ, ਤੇ ਜਿੰਨਾ ਚਿਰ ਉਹਨਾਂ ਨੂੰ ਆਪਣੇ ਨਹੀਂ ਸਮਝਦੇ, ਉਹਨਾਂ ਨੂੰ ਪ੍ਰੋਬਲਮ ਸੋਲਵ ਨਹੀਂ ਕਰਦੇ। ਔਰ ਪ੍ਰੋਬਲਮ ਦਾ ਸੋਲੂਸ਼ਨ ਸਿੱਧਾ ਹੀ ਆ, ਇਹ ਤਾਂ ਕੋਈ ਵੱਡੀ ਡਿਮਾਂਡ ਹੀ ਨਹੀਂ ਕਿ ਆਹ ਜਿਹੜੇ ਬਿੱਲ ਬਣਾਏ ਆ, ਇਹਨਾਂ ਤੋਂ ਜਿਹੜੀ ਪ੍ਰੀ ਸਿਚੁਏਸ਼ਨ ਸੀਗੀ ਜਿਹੜੀ ਅੱਜ ਤੋਂ 3 ਮਹੀਨੇ ਪਹਿਲਾਂ ਜਾਂ 4 ਮਹੀਨੇ ਪਹਿਲਾਂ ਚੱਲਦੀ ਸੀ, ਜੇ ਉਹ ਚੱਲਦੀ ਸੀ ਤਾਂ ਹੁਣ ਉੱਥੇ ਕੀ ਬੰਬ ਚੱਲ ਚੱਲ ਚੱਲਾ ਜਾਏ, ਉਹਨਾਂ ਨੂੰ ਕੋਈ ਪੁੱਛੋ ਜੇ ਅਸੀਂ ਉਸ ਪੋਜੀਸ਼ਨ 'ਤੇ ਚਲੇ ਜਾਈਏ। ਨਾਲੇ ਫਿਰ ਇੱਕ ਹੋਰ ਗੱਲ ਆ ਕਿ ਜੇ ਇਹ ਇਸ ਵੇਲੇ ਉਹਨਾਂ ਦੀ ਗੱਲ ਮੰਨ ਕੇ ਅਤੇ ਇਹਨਾਂ ਨੂੰ ਬਿੱਲਾਂ ਨੂੰ ਵਾਪਸ ਲੈ ਲੈਂਦੇ ਆ, ਮੁੜ ਕੇ ਘੱਟੋ ਘੱਟ ਪ੍ਰੋਪਰਲੀ ਡਿਸਕਸ਼ਨ ਤਾਂ ਹੋਵੇ। ਨਾਲੇ ਇੱਕ ਤਾਂ ਹੈਗੇ ਕਿ ਇਹ ਜਿਹੜੇ ਸਾਰਾ ਸਿਲਸਿਲਾ ਇਟ ਕੈਨ ਬੀ ਪੁਸ਼ਡ ਬੈਕ ਟੂ ਦਾ ਸਟੇਟ ਲੈਵਲ, ਕਿ ਹਰ ਇੱਕ ਸਟੇਟ ਜਿਹੜੀ ਆ, ਔਰ ਜਿਹੜਾ ਇੰਡੀਆ ਦਾ ਓਰੀਜਨਲ ਕੌਨਸਟੀਟਿਊਸ਼ਨ ਆ, ਨਾਲੇ ਤਾਂ ਉਹ ਰੀਗੇਨ ਹੋ ਜਾਊਗਾ। ਨਾਲੇ ਇਹ ਪਤਾ ਲੱਗ ਜਾਊ ਕੱਲ੍ਹ ਨੂੰ ਸਾਰਿਆਂ ਨੂੰ ਕਿ ਕੌਨਸਟੀਟਿਊਸ਼ਨ ਜਿਹੜੀ ਐਵੇਂ ਕਾਗਜ਼ਾਂ 'ਤੇ ਲਿਖ ਕੇ ਰੱਖਣ ਵਾਲੀ ਗੱਲ ਨਹੀਂ ਹੈਗੀ, ਇਹ ਕਿਸੇ ਸਿਆਣਪ ਦੇ ਨਾਲ ਕਿਸੇ ਨਾਲ ਬਣੀਆਂ ਵਾ, ਅਤੇ ਇਹ ਦੂਰਦਰਸ਼ੀ ਨਾਲ ਬਣੀਆਂ ਚੀਜ਼ਾਂ ਆ। ਇਸ ਕਰਕੇ ਇਹਦਾ ਖਿਆਲ ਰੱਖਣ ਦੀ ਲੋੜ ਆ, ਅਤੇ ਅਗਾਂਹ ਤੋਂ ਇੱਦਾਂ ਦੀਆਂ ਵਾਇਲੇਸ਼ਨਸ ਨਹੀਂ ਹੋਣੀਆਂ ਚਾਹੀਦੀਆਂ। ਉਹਨੇ ਤਾਂ ਬਣਾਤਾ ਤਮਾਸ਼ਾ, ਇਹ ਤਮਾਸ਼ਾ ਜਿੰਨਾ ਚਿਰ ਬੰਦ ਨਹੀਂ ਕਰਦੇ ਉਹਨਾਂ ਚਿਰ ਦੇ ਆਰ ਟੇਕਿੰਗ ਦੀ ਕੰਟਰੀ ਡਾਊਨ ਹੈ। ਨਹੀਂ, ਲੇਕਿਨ ਕੰਟਰੀ ਦੀ ਕੰਟਰੀ ਦੀ ਡਾਊਨ ਹਿਲ ਜਿਹੜੀ ਹੈ, ਹਾਂਜੀ ਸਰਦਾਰ ਜੀ, ਉਹਦਾ ਦੱਸੋ ਕਿ ਵਿਦ ਇਨ ਦੀ ਕਨਫਾਈਨਸ ਆਫ ਇੰਡੀਅਨ ਕਨਸਟੀਟਿਊਸ਼ਨ ਅਗਰ ਤੁਸੀਂ ਆਪਣਾ ਪ੍ਰੋਟੈਸਟ ਜਿਹੜਾ ਕਰਦੇ ਰਹੋਗੇ ਤਾਂ ਠੀਕ ਹੈ, ਲੇਕਿਨ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਸੋਵੀਅਤ ਯੂਨੀਅਨ ਵਾਲੀ, ਇਹ ਤੇ ਫਿਰ ਉਹ ਲੜਾਈ ਵਾਲੀ ਗੱਲ ਹੋਏਗੀ ਨਾ, ਇਹ ਤੇ ਬਿਲਕੁਲ ਉਹ ਗਵਰਨਮੈਂਟ ਤੇ ਨਹੀਂ ਮੰਨੇਗੀ ਅਸੀਂ। ਨਹੀਂ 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 ਨਹੀਂ, ਗਵਰਨਮੈਂਟ ਨੂੰ ਮੰਨਣ ਦੀ ਗੱਲ ਨਹੀਂ, ਗਵਰਨਮੈਂਟ ਨੂੰ ਇਹ ਚੀਜ਼ ਦਿਲ ਚ ਕੰਸਿਡਰ ਕਰਨ ਦੀ ਲੋੜ ਹੈ। ਇਹ ਇਹ ਪੋਸੀਬਿਲਿਟੀ ਹੈਗੀ, ਜਿੱਦਾਂ ਹੁਣ ਸੋਵੀਅਤ ਯੂਨੀਅਨ 'ਚ ਜੇ ਇੱਦਾਂ ਗੱਲ ਹੋਈ ਆ, ਉੱਥੇ ਵੀ ਪਹਿਲਾਂ ਉਹਨਾਂ ਦੇ, ਸਾਨੂੰ ਭਾਵਾਂ ਪਤਾ ਲੱਗਾ ਚਾਹੇ ਨਹੀਂ ਲੱਗਾ, ਪਰ ਉਹਨਾਂ ਦੇ ਇੰਟਰਨਲ ਡਿਸਕਸ਼ਨ ਹੋਈਆਂ ਹੋਣੀਆਂ ਕਿ ਲੋਕਾਂ ਨੂੰ ਕੀ ਡਿਸਸੈਟੀਸਫੈਕਸ਼ਨ ਆ, ਲੈ ਉਹਨਾਂ ਨੇ ਕਿਸੇ ਨੇ ਗੱਲ ਨਹੀਂ ਸੁਣੀ। ਦੇਖੋ ਨਾ, ਕੰਟਰੀ 'ਚ ਡਿਵੀਜ਼ਨ ਉਸ ਵੇਲੇ ਹੁੰਦੀ ਹੈ ਜਦੋਂ ਤੁਸੀਂ ਕਿਸੇ ਦੀ ਗੱਲ ਨਾ ਸੁਣਦੇ ਹੋ। ਉਹਨਾਂ ਦੇ ਵੀ, ਉਹਨਾਂ ਦੇ ਵੀ 70 ਸਾਲ ਉਹਨਾਂ ਨੇ ਵੀ ਨਹੀਂ ਸੀ ਸੁਣੀ ਕਿਸੇ ਦੀ ਗੱਲ। ਹੁਣ ਘਰਾਂ ਦੇ ਵਿੱਚ ਵੀ ਇਦਾਂ ਹੀ ਹੁੰਦੀ ਆ, ਘਰ 'ਚ ਜੇ ਤਾਂ ਕੋਈ ਰੌਲਾ ਪਾਉਂਦਾ ਤੇ ਉਹ ਗੱਲ ਸੁਣ ਲੈਂਦੇ ਆ ਤੇ ਠੀਕ ਹੈ, ਨਹੀਂ ਤੇ ਘਰ 'ਚ ਡਿਵੀਜ਼ਨ ਹੋ ਜਾਂਦੀ। ਇਹ ਡਿਵੀਜ਼ਨ ਇੱਕ ਬੜੀ ਨੈਚੁਰਲ ਪ੍ਰੋਸੈਸ ਹੈ। ਇਹ ਹੁੰਦਾ ਕਿ ਡਿਵੀਜ਼ਨ ਕਿਤੇ ਸੁੱਖ ਸੁੱਖ ਸਲਾਈ ਨਾਲ ਹੋ ਗਈ ਤਾਂ, ਜਾਂ ਕੇਸੋ ਕੇਸੀ ਹੋ ਗਈ ਹੋਈ ਹੈ, ਇਹ ਜਿਹੜੀ ਉਸ ਚੀਜ਼ ਨੂੰ ਤੁਸੀਂ ਪ੍ਰਿਵੈਂਟ ਕਰ ਸਕਦੇ ਹੋ। ਪਰ ਜਿਹੜੇ ਰਾਹ ਦੇ ਉੱਤੇ ਇਸ ਵੇਲੇ ਇਹ ਗਵਰਨਮੈਂਟ ਤੁਰੀ ਹੋ, ਔਰ ਜਿਹੜੀ ਸੋਚਣੀ ਆ, ਉਹਨਾਂ ਨੂੰ ਆਪਣੀ ਸੋਚਣੀ ਬੰਦ ਜਿਹੜੀ ਚੇਂਜ ਕਰਨੀ ਪੈਣੀ ਆ, ਉਹਨਾਂ ਨੂੰ ਬੰਦਿਆਂ ਨੂੰ ਬੰਦੇ ਸਮਝਣ ਦੀ ਜਿਹੜੀ ਆਦਤ ਪਾਉਣੀ ਪੈਣੀ ਆ, ਨਾ ਕਿ ਉਹਨਾਂ ਨੂੰ ਕਹਿਣ ਵੀ ਨਹੀਂ ਇਹ ਤਾਂ ਐਵੇਂ ਇਨਫੀਰੀਅਰ ਜਿਹੇ ਬੰਦੇ ਆ, ਤਾਂ ਉਹ ਇਹ ਆਪਣੇ ਚਿੱਤੋਂ ਇਹ ਕੋਸ਼ਿਸ਼ ਕਰ ਰਿਹਾ। ਉਹਨਾਂ ਦਾ ਢਿੱਡ ਦੁਖਦਾ ਜੀ ਇਸ ਗੱਲ ਦੇ ਉੱਤੇ ਕਿ ਇਹ ਜਿਹੜੇ ਕਿਸਾਨ ਆ, ਇਹ ਚੱਜ ਦੀ ਰੋਟੀ ਕਾਹਤੇ ਖਾਂਦੇ ਆ, ਇਹ ਸੋਹਣੇ ਕੱਪੜੇ ਕਾਹਤੇ ਪਾਉਂਦੇ ਆ, ਇਹਨਾਂ ਦੇ ਕੋਲ ਟਰੈਕਟਰ ਸੋਹਣੇ ਕਾਹਤੇ ਆ, ਇਹਨਾਂ ਨੇ ਜ਼ਮੀਨ ਦੇ ਵਿੱਚ ਆਹ ਕਰ ਦਿੱਤਾ ਉਹ ਕਰਤਾ, ਉਹ ਤਾਂ ਇਹ ਸਮਾਂ ਖੁਸ਼ੀ ਦੀ ਗੱਲ ਹੈ। ਉਹ ਤੇ ਤੁਸੀਂ ਬਲਕਿ ਮਿਹਨਤ ਕਰਦੇ ਨੇ, ਬਈ ਮਿਹਨਤ ਕਰਕੇ ਤੁਹਾਡੇ ਤੁਹਾਡੇ ਪੂਰੇ ਮੁਲਕ ਨੂੰ ਖਵਾਉਂਦੇ ਨੇ, ਰਾਈਟ? ਇਹ ਤਾਂ ਖੁਸ਼ੀ ਦੀ ਗੱਲ ਹੈ ਕਿ ਸਾਡੇ ਵੱਲ ਕੰਟਰੀ ਉੱਪਰ ਨੂੰ ਜਾ ਰਹੀ ਹੈ, ਸਾਡੇ ਬੰਦੇ ਸੋਹਣੀ ਰੋਟੀ ਖਾਣ ਲੱਗ ਪਏ, ਸੋਹਣੇ ਕੱਪੜੇ ਪਾਉਣ ਲੱਗ ਪਏ ਆ, ਸੋਹਣੇ ਪੜ੍ਹਨ ਲੱਗ ਪਏ ਆ। ਉਹ ਇਹਦੇ ਉਲਟ ਉਹਨਾਂ ਨੂੰ ਪ੍ਰੋਸੈਸ ਨੂੰ ਜਿਹੜੀ ਇਨਵਰਟ ਦੂਸਰੇ ਪਾਸੇ ਨੂੰ ਲਿਜਾਣ ਦੀ ਜਿਹੜੀ ਕੋਸ਼ਿਸ਼ ਆ, ਕੁਦਰਤੀ ਗੱਲ ਆ, ਉਸ ਨਾ ਕੰਟਰੀ ਦੇ ਇੰਟਰਸਟ ਦੇ ਵਿੱਚ ਆ, ਨਾ ਉਸ ਜ਼ੋਨ ਦੇ ਇੰਟਰਸਟ ਦੇ ਵਿੱਚ। ਇਹ ਤਾਂ ਮਹਾਰਾਜ ਕਿਰਪਾ ਕਰਨ ਕਿ ਇਹਨਾਂ ਦੇ ਮਨਸਮਤਿਆ ਪਾਉਣ, ਤੇ ਇਹ ਇੱਕ ਮਿੰਟ ਔਰ ਇਹ ਕਾਹਦੀ ਮਤਲਬ ਅੜਕਾ ਪਾਇਆ, ਐਡੀ ਕਿਹੜੀ ਪ੍ਰੈਸਟੇਜ ਵਾਲੀ ਗੱਲ ਆ? ਪਤਾ ਵੀ 4 ਮਹੀਨੇ ਪਹਿਲਾਂ ਇਹ ਬਿੱਲ ਨਹੀਂ ਸੀ, ਉਹ ਉਸ ਪੋਜੀਸ਼ਨ ਤੇ ਚੱਲ ਜਾਓ ਤਾਂ ਮੁੜ ਕੇ ਉੱਥੋਂ ਪ੍ਰੋਸੈਸ ਫੇਰ ਸ਼ੁਰੂ ਕਰ ਲਓ। ਠੀਕ, ਅੱਛਾ ਕਮਨੀ ਜੀ, ਆਖਿਰ ਦੇ ਮੈਨੂੰ ਜ਼ਰਾ ਦੱਸੋ ਕਿ ਇੱਕ ਅਜੀਬ ਜੀ ਸਿਨੈਰੀਓ ਜਿਹੜਾ ਕ੍ਰੀਏਟ ਹੋ ਗਿਆ, ਉਹਦੇ ਵਿੱਚ ਖਾਸ ਤੌਰ ਤੇ ਤੁਹਾਡੇ ਕੋਲ ਮੈਂ ਪੁੱਛਣਾ ਚਾਹਾਂਗਾ ਕਿ ਇੱਕ ਮੈਂ ਦੇਖ ਰਿਹਾ ਸਾਂ ਕਿ ਉਹਨਾਂ ਦੇ ਜਿਹੜੇ ਬੰਦੇ ਨੇ ਨਾ, ਉਹ ਇਹ ਕਹਿ ਰਹੇ ਸਨ ਕਿ ਜੀ ਗਵਰਨਮੈਂਟ ਕੋ ਹਾਰਤਾ ਹੋਇਆ ਨਜ਼ਰ ਨਹੀਂ ਆਉਣਾ ਚਾਹੀਏ, ਯਾਨੀ ਇੰਜ ਨਾ ਲੱਗੇ ਕਿ ਗਵਰਨਮੈਂਟ ਹਾਰ ਗਈ ਹੈ ਤੇ ਅਸੀਂ ਕੋਈ ਇਹੋ ਜਿਹਾ ਕੰਮ ਕਰੀਏ, ਕੋਈ ਮਿਡਲ ਵੇ ਕੱਢੀਏ ਜਿਹਦੇ ਨਾਲ ਕੋਈ ਰਸਤਾ ਨਿਕਲ ਆਏ ਤੇ ਉਹ ਕੰਮ ਬਣ ਜਾਏ। ਮਿਡਲ ਵੇ ਕੀ ਹੋ ਸਕਦਾ ਹੈ? ਔਰ ਦੂਸਰਾ, ਮੈਨੂੰ ਨਾਲ ਨਾਲ ਮੁਖਤਸਰਨ ਇਹ ਦੱਸੋ ਕਿ ਇਸ ਪੂਰੇ ਜਿਹੜਾ ਸਿਨੈਰੀਓ ਹੈ, ਜਿਹੜਾ ਪੂਰਾ ਪ੍ਰੋਟੈਸਟ ਅਸੀਂ ਦੇਖ ਰਹੇ ਹਾਂ, ਇਹਦਾ ਇੰਪੈਕਟ ਓਵਰਆਲ ਕੀ ਪਿਆ ਹੈਗਾ? ਇਹਦਾ ਕਿੰਨਾ ਵੱਡਾ ਇੰਪੈਕਟ ਪੰਜਾਬ ਤੇ ਪਿਆ, ਪੰਜਾਬ ਦੇ ਕਿਸਾਨਾਂ ਤੇ ਪਿਆ, ਔਰ ਬਾਕੀ ਪੂਰੇ ਮੁਲਕ ਤੇ ਪੂਰੇ ਕੰਟਰੀ ਤੇ ਕਿੰਨਾ ਪਿਆ ਹੈ? ਵੇਖੋ ਜੀ, ਇੱਕ ਚੀਜ਼ ਜਿਹੜੀ ਹੈਗੀ ਇਜ਼ ਅ ਵੈਰੀ ਹਾਰਸ਼ ਰਿਐਲਿਟੀ, ਉਹ ਇਹ ਜੇ ਕਿ ਜਿਹੜੀ ਤੁਸੀਂ ਪਾਸਟ ਵੇਖੋ ਇਨ ਐਨੀ ਕੰਟਰੀ, ਕਿ ਜਿਹੜੀ ਪ੍ਰਜਾ ਬਲਕ 'ਚ ਹੁੰਦੀ ਹੈ, ਮੈਜੋਰਿਟੀ 'ਚ, ਉਹਨਾਂ ਦਾ ਬੰਦਾ ਜੇ ਕੰਟਰੀ ਦਾ ਲੀਡਰ ਨਾ ਹੋਵੇ, ਯੂ ਆਲਵੇਜ਼ ਹੈਵ ਪ੍ਰੋਬਲਮਸ। ਮੈਂ ਨਾ ਕਿ ਇੰਡੀਆ ਇਜ਼ ਮੋਰ ਦੈਨ 70-80% ਫਾਰਮਰਸ ਨੇ, ਛੋਟੇ ਸਕੇਲ ਦੇ ਐਗਰੀਕਲਚਰਸ ਨੇ, ਉਹਨਾਂ ਦਾ ਰੇਅਰਲੀ ਕੋਈ ਪ੍ਰਾਈਮ ਮਿਨਿਸਟਰ ਉਹਨਾਂ 'ਚੋਂ ਆਇਆ। ਜਿਹੜੇ ਬਾਣੀਏ ਲੋਕ ਨੇ, ਬਿਜ਼ਨਸਮੈਨ ਨੇ, ਦੇ ਹੈਵ ਨੋ ਕਨਸੈਪਟ ਆਫ ਰੀਅਲ ਫਿਜ਼ੀਕਲ ਹਾਰਡ ਲੇਬਰ, ਤੇ ਜੇ ਉਹ ਬਿਜ਼ਨਸਮੈਨ ਨੂੰ ਬਿਠਾ ਦਿਓ ਉੱਤੇ, ਉਹਨੇ ਸਿਰਫ ਬਿਜ਼ਨਸ ਦੀ ਗੱਲ ਕਰਨੀ ਹੈ, ਹੀ ਔਰ ਸ਼ੀ ਹੈਜ਼ ਨੋ ਕਨਸੈਪਟ ਕਿ ਫਾਰਮਰਸ ਦੀ ਇਸ਼ੂਜ਼ ਕੀ ਨੇ। ਅਨਲੈਸ ਯੂ ਆਰ ਸੈਂਸਿਟਿਵ ਟੂ ਦੈਟ, ਯੂ ਡੋਂਟ ਅੰਡਰਸਟੈਂਡ ਇਟ।
therefore you can't comprehend. ਰਹੀ ਗੱਲ ਦੂਜੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਇਫ ਦਿਸ ਮੂਵਸ ਫਾਰਵਰਡ ਤੇ ਇਹਦਾ ਅੰਤ ਕਿੱਥੇ ਆਊਗਾ ਇਟਸ ਹਾਰਡ ਟੂ ਸੇ ਬਿਕੋਜ਼ ਥਿੰਗਸ ਕੈਨ ਚੇਂਜ ਇਨ ਅ ਮੂਮੈਂਟ ਇਨ ਅ ਡਾਇਰੈਕਸ਼ਨ ਜਿਹੜੀ ਸਿਰ ਉੱਪਰ ਵਾਲਾ ਜਾਣਦਾ ਜਿੱਦਾਂ ਆਹ ਮੁਹਿੰਮ ਹੋਈ ਹੈ ਰਹੀ ਗੱਲ ਤੀਜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਰਿਗਾਰਡਲੈਸ ਆਫ ਦੇਅਰ ਸੈਂਸਰਸ਼ਿਪ ਤੇ ਜਿਹੜੀ ਉਹ ਕੰਟਰੋਲ ਕਰਨਾ ਚਾਹੁੰਦੇ ਨੈਰੇਟਿਵ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਡਾਇਸਪਰਾ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਦੇਸੀ ਬੈਠੇ ਨੇ ਫਰੋਮ ਵੇਰੀਅਸ ਫੇਥਸ ਚਾਹੇ ਉਹ ਮੁਸਲਮਾਨ ਨੇ ਚਾਹੇ ਉਹ ਸਿੱਖ ਹੈ ਹਿੰਦੂ ਹੈ ਕ੍ਰਿਸਚਨ ਹੈ ਸਾਰੇ ਅਵੇਅਰ ਹੋ ਗਏ ਨੇ ਤੇ ਹੁਣ ਤੇ ਇਹ ਨੈਰੇਟਿਵ ਇੰਨਾ ਸੋਹਣਾ ਜੱਚ ਰਿਹਾ ਹੈ ਕਿ ਅਮੈਰੀਕਾ ਕੈਨੇਡਾ ਦੇ ਯੂਰਪ ਦੇ ਵਿੱਚ ਕ੍ਰਿਸਚਨ ਮੁਸਲਿਮ ਹਿੰਦੂ ਸਿੱਖ ਜਿੰਨੇ ਵੀ ਨੇ ਤਰ੍ਹਾਂ ਦੇ ਜੈਨੀ ਬੁੱਧ ਸਾਰੇ ਇਕੱਠੇ ਹੋ ਰਹੇ ਨੇ ਔਨ ਦ ਸੇਮ ਪਲੈਟਫਾਰਮ ਬਿਕੋਜ਼ ਇਨਸਾਨੀਅਤ ਦੀ ਗੱਲ ਹੈ ਜੇ ਰੋਟੀ ਮੁੱਕ ਗਈ ਕਹਾਣੀ ਖਤਮ ਹੋ ਜਾਣੀ ਹੈ ਸੋ ਦੇਰ ਇਜ਼ ਅ ਹਿਊਜ ਗਰਾਸ ਰੂਟਸ ਅਮੈਰੀਕਾ ਦੇ ਵਿੱਚ ਪਿਛਲੇ ਮਹੀਨੇ ਤੋਂ ਅਸੀਂ ਵੇਖ ਰਹੇ ਹਾਂ ਕਿ ਪੀਪਲ ਆਰ ਰੀਚਿੰਗ ਆਊਟ ਟੂ ਈਚ ਅਦਰ ਕਹਿੰਦੇ ਨਾ ਅਕ੍ਰੋਸ ਦੀ ਆਇਲ ਜਿਹਨੂੰ ਕਹਿੰਦੇ ਨੇ ਕਿ ਜਿਹੜੇ ਬੰਦੇ ਪਹਿਲਾਂ ਗੱਲ ਨਹੀਂ ਸੀ ਕਰਦੇ ਹੁਣ ਗੱਲ ਕਰਨ ਲੱਗ ਪਏ ਨੇ ਕਿਉਂ ਕਿਉਂਕਿ ਉਹਨੂੰ ਪਤਾ ਵੀ ਹਰੇਕ ਦਾ ਰਿਸ਼ਤੇਦਾਰ ਉੱਥੇ ਬੈਠਾ ਹੋਇਆ ਪਿੱਛੇ ਪੁਰਾਣੀ ਕੰਟਰੀ ਦੇ ਵਿੱਚ ਜਿੱਥੇ ਜੇ ਉਹਨਾਂ ਦੀ ਰੋਟੀ ਬੰਦ ਹੋ ਗਈ ਤੇ ਰੋਟੀ ਤੇ ਸਾਂਝੀ ਹੈ ਜੀ ਤੇ ਫਿਰ ਮਜ਼ਬ ਮਜ਼ਬ ਲੋਕੀ ਭੁੱਲ ਜਾਂਦੇ ਨੇ ਜੇ ਰੋਡ ਜੇ ਢਿੱਡ ਤੁਹਾਡਾ ਖਾਲੀ ਹੋ ਗਿਆ ਤੇ ਸੋ ਦਿਸ ਇਜ਼ ਐਕਚੁਅਲੀ ਡੂਇੰਗ ਅ ਦਿਸ ਹੋਲ ਇਸ਼ੂ ਇਜ਼ ਐਕਚੁਅਲੀ ਡੂਇੰਗ ਅ ਗੁੱਡ ਸਰਵਿਸ ਟੂ ਆਲ ਇੰਡੀਅਨਸ ਇਨ ਫੈਕਟ ਜਿਹੜੇ ਬਾਹਰ ਵੀ ਬੈਠੇ ਨੇ ਕਿ ਇਕੱਠੇ ਹੋ ਰਹੇ ਨੇ ਸੋ ਇਹ ਗਵਰਨਮੈਂਟ ਨੂੰ ਪਿੱਸੂ ਪੈ ਗਏ ਨੇ ਵੀ ਇਹ ਕੀ ਹੋ ਗਿਆ ਅਸੀਂ ਤੇ ਇਹਨਾਂ ਨੂੰ ਮਾਰ ਰਹੇ ਸੀ 3 ਲਾਅਜ਼ ਲਿਆ ਕੇ ਤੇ ਇਹ ਇਕੱਠੇ ਹੋ ਗਏ ਨੇ ਸੋ ਜਿਸ ਤਰ੍ਹਾਂ ਸਰ ਕਿਰਪਾਲ ਸਿੰਘ ਜੀ ਕਹਿ ਰਹੇ ਨੇ ਉੱਥੇ ਹੌਲੀ ਹੌਲੀ ਮੁਹਿੰਮ ਵੱਡੀ ਹੋਈ ਜਾ ਰਹੀ ਹੈ ਛੋਟੀ ਹੋਣ ਦੀ ਬਜਾਏ ਸੋ ਜੇ 26 ਜਨਵਰੀ ਨੂੰ ਜੇ ਵਾਇਲੈਂਸ ਕ੍ਰੀਏਟ ਕਰਨਗੇ ਇਟ ਇਜ਼ ਗੋਇੰ ਟੂ ਐਕਚੁਅਲੀ ਇੰਬੋਲਡਨ ਹੋਰ ਲੋਕਾਂ ਨੇ ਇਕੱਠੇ ਹੋ ਜਾਣਾ ਡਰਨਾ ਨਹੀਂ ਲੋਕਾਂ ਨੇ ਕਿਉਂਕਿ ਡਰ ਹੁਣ ਲੱਥ ਗਿਆ ਜਿਹੜਾ ਡਰ ਸੀ ਦਹਿਸ਼ਤ ਦਾ ਉਹ ਹੋ ਗਿਆ ਖਤਮ ਹੈ ਦੈਟਸ ਅ ਹਿਊਜ ਡੀਲ ਕਿ ਜੀ ਲੀਡਰ ਨੇ ਪਤਾ ਨਹੀਂ ਕੀ ਦਹਿਸ਼ਤ ਫੈਲਾ ਦੇਣੀ ਹੈ ਉਹ ਹਵਾ ਸੀ ਹਵਾ ਨਿਕਲ ਗਿਆ ਹੁਣ ਸਿੰਸ ਹਵਾ ਇਜ਼ ਗੋਨ ਇਹਦੇ ਨਾਲ ਫਰਕ ਇਹ ਪੈਣਾ ਜੇ ਕਿ ਜਿਹੜੇ ਇਕੱਲੇ ਪੰਜਾਬ ਦੇ ਵਾਸੀ ਨਹੀਂ ਸਾਰੇ ਵਾਸੀ ਜਿਹੜੇ ਨੇ ਉਹਨਾਂ ਨੂੰ ਜੋ ਅਸੀਂ ਖੁੱਲੀ ਛੁੱਟੀ ਦੇ ਦਿੱਤੀ ਸਾਰਿਆਂ ਨੇ ਕਹਿਣਾ ਵੀ ਸਾਨੂੰ ਆਹ ਜਿਹੜੀ MSP ਚਾਹੀਦੀ ਹੈ ਅਕ੍ਰੋਸ ਦ ਬੋਰਡ ਵਿਚ ਦੇ ਸ਼ੁੱਡ ਬੀ ਗਿਵਿੰਗ ਕਿਉਂਕਿ ਦਿਸ ਇਜ਼ ਨਾਟ ਅਮੈਰੀਕਾ ਜਾਂ ਕੈਨੇਡਾ ਇਟਸ ਅ ਵੈਰੀ ਡਿਫਰੈਂਟ ਇਨਵਾਇਰਮੈਂਟ ਉਹ ਇਨਵਾਇਰਮੈਂਟ ਦੇ ਬੇਸ ਤੇ ਉੱਤੇ ਯੂ ਟੂ ਬਿਲਡ ਸਟਰਕਚਰਸ ਵੇਰੀਅਸ ਲਾਜ਼ ਜੋ ਵੀ ਤੁਹਾਡੇ ਤੁਸੀਂ ਉੱਤੇ ਪ੍ਰੋਟੋਕਾਲਸ ਕਰਨੀਆਂ ਨੇ ਠੀਕ ਹੈ ਭਾਜੀ ਬਹੁਤ ਬਹੁਤ ਸ਼ੁਕਰੀਆ ਮੈਂ ਯਕੀਨ ਕਰਵਾ ਤੁਹਾਡੀ ਗੱਲਬਾਤ ਸੁਣ ਕੇ ਨਾ ਮੇਰਾ ਦਿਲ ਥੋੜਾ ਜਿਹਾ ਜ਼ਰਾ ਖਰਾਬ ਜਿਹਾ ਹੋ ਗਿਆ ਕਿ ਯਾਰ ਇਹ ਕੀ ਹੋ ਰਿਹਾ ਮੈਂ ਸਿਰਫ ਆਖਰੀ ਚਾਹੀ ਕਹਿਣਾ ਚਾਹਾਂਗਾ ਕਿ ਮੋਦੀ ਜੀ ਨੂੰ ਮੇਰਾ ਮਸ਼ਵਰਾ ਅਗਰ ਉਹ ਸੁਣ ਲੈਣ ਇਹੀ ਹੋਏਗਾ ਕਿ ਆਪਣੇ ਲੋਕਾਂ ਦੇ ਗੱਲ ਸੁਣ ਕੇ ਉਹਨਾਂ ਦੇ ਮਸਲੇ ਸੁਣ ਕੇ ਕਿਸੇ ਦੀ ਇੱਜ਼ਤ ਵਿੱਚ ਕਮੀ ਨਹੀਂ ਆਉਂਦੀ ਤੁਹਾਡਾ 56 ਇੰਚ ਦਾ ਸੀਨਾ ਜਿਹੜਾ ਨਾ ਉਹ 156 ਇੰਚ ਦਾ ਹੋ ਜਾਂਦਾ ਜਦੋਂ ਤੁਸੀਂ ਆਪਣੇ ਲੋਕਾਂ ਦੀ ਗੱਲ ਸੁਣ ਕੇ ਉਹਨਾਂ ਦੀ ਮੰਨ ਲੈਂਦੇ ਹੋ ਤਾਂ ਖੁਸ਼ ਹੋ ਜਾਂਦੇ ਅਗਰ 56 ਇੰਚ ਦਾ ਸੀਨਾ ਤੁਸੀਂ ਦਿਖਾਉਣਾ ਹੈ ਤਾਂ ਜਾ ਕੇ ਚੀਨ ਨੂੰ ਦਿਖਾਓ ਦੂਸਰੇ ਦੁਸ਼ਮਣਾਂ ਨੂੰ ਦਿਖਾਓ ਲੇਕਿਨ ਆਪਣੇ ਲੋਕਾਂ ਦੀ ਗੱਲ ਸੁਣੋ ਉਹਨਾਂ ਦੀ ਗੱਲ ਔਰ ਉਹ ਜੈਨੂਇਨ ਗੱਲ ਹੈ ਕੋਈ ਉਹ ਜ਼ਿਆਦਾ ਵੀ ਨਹੀਂ ਕਰ ਰਹੇ ਜੈਨੂਇਨ ਗੱਲ ਕਰ ਰਹੇ ਨੇ ਬਹੁਤ ਬਹੁਤ ਸ਼ੁਕਰੀਆ ਗੁਰਦਾਸ ਜੀ ਤੁਹਾਡਾ ਬਹੁਤ ਸ਼ੁਕਰੀਆ ਜੀ ਕਿਰਪਾਲ ਜੀ ਤੁਹਾਡਾ ਬਹੁਤ ਸ਼ੁਕਰੀਆ ਕਵਨੀਤ ਜੀ ਬਹੁਤ ਸ਼ੁਕਰੀਆ ਤੁਹਾਡਾ ਇਨਸ਼ਾਅੱਲਾ ਤੁਹਾਡਾ ਰਾਬਤਾ ਰਹੇਗਾ ਔਰ ਬਹੁਤ ਬਹੁਤ ਧੰਨਵਾਦ ਜੀ ਔਰ ਮੁਲਾਕਾਤ ਹੋਏਗੀ ਇਨਸ਼ਾਅੱਲਾ ਥੈਂਕ ਯੂ ਵੈਰੀ ਮਚ ਜੀ ਬਹੁਤ ਧੰਨਵਾਦ ਜੀ ਤੁਹਾਡਾ ਰੱਬ ਰਾਖਾ ਜੀ ਥੈਂਕ ਯੂ ਸਰ